रहस्यमय बाबा जी आज के दिन आपने मुझे नामदान दिया था 31 अक्टूबर को। तो बाबा जी आज फिर से आपकी ग्रेस चाहिए और आपसे आपको ही मांगने आई हूँ। नहीं, आपने कहा फिर से ग्रेस चाहिए, यानी कि जो पहले मिली थी वो खत्म कर ली आपने। नहीं बाबा जी, इसको डबल चाहिए। अच्छा, डबल मैं डबल करता रहूं, आप अपना वक्त डबल नहीं करेंगी? बाबा जी आप हिम्मत दीजिए, हैं? आपकी ग्रेस होगी तो डबल हो जाए। जो भी है वो पहले ही आपके बीच में रख दिया गया है। हाँ जी बाबा जी। आपने उसको जागृत करना है। हमें और मांगने की जरूरत नहीं है बेटा। हाँ जी। मालिक ने बहुत कुछ दिया है, हाँ जी बाबा। सिर्फ उसका एहसास चाहिए हमें। हाँ जी। एहसास होगा, अपने आप सब कुछ हो जाएगा। हाँ जी बाबा। इसीलिए भजन सिमरन करने के लिए बार बार बोला जाता है कि हमें उस चीज का एहसास हो जाए। हाँ जी बाबा जी। बाबा जी और बहुत अच्छी फैमिली दी आपने, बड़े अच्छे हस्बैंड दिए, सब कुछ दिया। बट बाबा जी लाइफ एक स्ट्रगल लगती है, सब कुछ है, कोई कमी नहीं है। तो अब मैं चाहती हूँ कि पता नहीं क्यों ऐसा लगता है। हम सोचते हैं कि किसी के पास दौलत हो वो ज़्यादा सुखी होगा, किसी के पास अच्छे रिश्ते हों, किसी के पास प्रॉपर्टी हो। ये गलत फहमी है बेटा। ये ठीक है कि दौलत के बगैर भी ज़िंदगी नहीं चलेगी, रिश्ते नातों के बगैर भी ज़िंदगी नहीं चलेगी, मगर असल में जो इंसान को चाहिए वो मन की शांति है, हाँ जी बाबा। वो सुख है, और वो अंदर से मिलेगा बेटा। हाँ जी बाबा जी। ठीक है ना? ये बाकी चीज़ें ये तो एक जरिया बन सकती हैं, मगर असल चीज़ वो अंदर से मिलेगी। ठीक है बाबा। बाबा जी सारी फैमिली को ग्रेस, बच्चों को, हस्बैंड, सारी फैमिली, इन लॉज, पेरेंट्स, सबको ग्रेस रखना जो भी रिलेटेड है। और बाबू जी मेरी बेटी है 14 ईयर्स और बेटा 9 ईयर्स के, उन्होंने क्वेश्चन लिस्ट आंसर्स की लिस्ट दी थी आपसे क्वेश्चंस पूछने के लिए। तो बस उनको भी मौका दीजिए, आके डायरेक्ट क्वेश्चन पूछें आपसे। Good. जी रहस्य बाबा जी। ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ, ਇੱਥੇ ਬੁਲਾਉਣ ਲਈ। ਬਾਬਾ ਜੀ ਸੇਵਾ ਦਾ ਮੌਕਾ ਤਾਂ ਨਹੀਂ ਮਿਲਦਾ ਹੈਗਾ ਇੰਨਾ ਜੀ, ਪਰ ਬਾਬਾ ਜੀ ਤੁਸੀਂ ਆਹ ਮੌਕਾ ਦੇ ਕੇ ਇੰਨੀ ਖੁਸ਼ੀ ਦਿੱਤੀ ਆ ਬਾਬਾ ਜੀ, ਜਿਹੜੀ ਮੈਂ ਬਿਆਨ ਨਹੀਂ ਕਰ ਸਕਦੀ ਬਾਬਾ ਜੀ। ਬਾਬਾ ਜੀ ਮੈਂ ਭਜਨ ਸਿਮਰਨ ਤੇ ਬਾਬਾ ਜੀ ਜੋ ਵੀ ਆਪਣਾ ਟਾਈਮ ਪੂਰਾ ਦੇਵੇ ਔਰ ਉਹਦਾ ਕੁਝ ਬਣੇ ਨਾ ਬਾਬਾ ਜੀ। ਆਪਾਂ ਕੀ ਬਣਾਣਾ ਹੈ ਬੀਬਾ? ਬਾਬਾ ਜੀ ਵੀ ਤੁਸੀਂ ਸਾਰੇ ਮੈਨੂੰ ਪੁੱਛਦੇ ਹੋ ਕਿ ਨਹੀਂ ਬਣਦਾ ਨਹੀਂ ਬਣਦਾ। ਮੈਨੂੰ ਤਾਂ ਹਾਲੇ ਤੱਕ ਇਹ ਨਹੀਂ ਸਮਝ ਆਈ ਕਿ ਤੁਸੀਂ ਬਣਾਣਾ ਕੀ ਹੈ। ਬਾਬਾ ਜੀ ਆਪਾਂ ਸਰੂਪ ਬੇਟਾ ਹੀ ਨਹੀਂ, ਭਜਨ ਸਿਮਰਨ ਕਰਨਾ ਹੈ ਮਹਾਰਾਜ ਜੀ ਦਾ ਹੁਕਮ ਮੰਨ ਕੇ। ਬਾਬਾ ਜੀ ਆਪਾਂ ਤੁਹਾਡਾ ਤਾਂ ਸਰੂਪ ਨਹੀਂ ਆਉਂਦਾ ਬਾਬਾ ਜੀ। ਬੇਟਾ ਆਪਾਂ ਇਸੇ ਕਰਕੇ ਨਹੀਂ ਆਂਦਾ ਕਿ ਤੁਸੀਂ ਗਿਣਤੀ 'ਚ ਪੈਂਦੇ ਹੋ। ਨਹੀਂ ਬਾਬਾ ਜੀ ਕਹਿੰਦੇ ਨਹੀਂ। ਨਹੀਂ, ਗਿਣਤੀ ਤਾਂ ਹੋਗੀ ਕਿ ਜੀ ਕੁਝ ਬਣਦਾ ਨਹੀਂਗਾ। ਹਾਂਜੀ ਜੇ ਆਪਾਂ ਇਹ ਸੋਚ ਕੇ ਬੈਠਾਂਗੇ ਵੀ ਮੈਂ ਤਾਂ ਹੁਕਮ ਦੀ ਪਾਲਣਾ ਕਰਨੀ ਹੈ, ਹਾਂਜੀ ਹੁਕਮ ਮੰਨੀਏ ਪਾਈਏ, ਉਹ ਸਾਰਾ ਕੁਝ ਦੇਊਗਾ। ਗਿਣਤੀ ਕਰੋਗੇ ਤਾਂ ਤੁਹਾਡੀ ਕਰਨੀ ਦਾ ਮਿਲੂਗਾ, ਸਾਡੀ ਕਰਨੀ ਕਦੇ ਨਹੀਂ ਹੋ ਨਹੀਂ ਸਕਦੀ। ਗਿਣਤੀ ਨਾ ਕਰੋ, ਬਸ ਬਾਬਾ ਕਹੋ ਕਿ ਜੀ ਮੈਂ ਤਾਂ ਹੁਕਮ ਦੀ ਪਾਲਣਾ ਕਰਨੀ ਹੈ, ਬਸ। ਉਹਦੇ ਏਵਜ਼ ਵਿੱਚ ਮੰਗਣਾ ਨਹੀਂ ਕੁਛ। ਠੀਕ ਬਾਬਾ ਜੀ, ਤੁਸੀਂ ਦੇ ਵੀ ਦਿੰਦੇ ਹੋ, ਚਾਹੇ ਸੁਪਨੇ ਚ ਆ ਕੇ, ਚਾਹੇ ਕਿਵੇਂ ਦਿੰਦੇ ਹੋ, ਦੇ ਵੀ ਦਿੰਦੇ ਹੋ ਬਾਬਾ ਜੀ। ਪਰ ਐ ਹੁੰਦਾ ਵੀ ਭਜਨ ਸਿਮਰਨ ਵਿੱਚ ਵੀ ਕਹਿੰਦੇ ਆ ਵੀ ਉਹ ਕੁਛ ਅੱਖਾਂ ਨਹੀਂ ਵੀ ਕੱਢ ਮੰਗਣਾ, ਦੋ, ਜੋ ਗੁਰੂ ਨੂੰ ਨਹੀਂ ਦੇਖ ਸਕਦੀਆਂ ਉਹ ਉਹ ਅੱਖਾਂ ਵੀ ਕੁਛ ਕੱਢ ਦੋ। ਕੁਛ ਨਹੀਂ ਮੰਗਣਾ ਕੁਛ ਨਹੀਂ ਬਾਬਾ ਜੀ ਨੂੰ ਨਹੀਂ ਮੰਗਣਾ ਹੈਗਾ ਜੀ, ਹੈ। ਤੁਹਾਨੂੰ ਵੀ ਨਹੀਂ ਮੰਗ ਸਕਦੇ ਬਾਬਾ ਜੀ। ਵੈਸੇ ਤਾਂ ਮੰਗ ਹੋਣੀ ਨਹੀਂ ਚਾਹੀਦੀ, ਤਾਂ ਹੀ ਤਾਂ ਨਿਸ਼ਕਾਮ ਹੋਊਗਾ। ਬਾਬਾ ਜੀ ਸਾਰੇ ਕਹਿੰਦੇ ਆ, ਗੁਰੂ ਮੋਹੇ ਆਪਣਾ ਰੂਪ ਦਿਖਾਓ, ਗੁਰੂ ਮੋਹੇ ਆਪਣਾ ਰੂਪ ਦਿਖਾਓ। ਪਰ ਫਿਰ ਰੂਪ ਹੀ ਮਿਲੂਗਾ, ਹੋਰ ਕੁਝ ਨਹੀਂ ਮਿਲਣ ਲੱਗਿਆ। ਹਾਂਜੀ ਜਦੋਂ ਤੁਸੀਂ ਮੂੰਹ ਖੋਲੋਗੇ, ਜੋ ਹਾਂਜੀ ਮੰਗੋਗੇ ਉਸੇ ਤੱਕ ਸੀਮਤ ਰਹਿ ਗਏ ਨਾ ਆਪਾਂ। ਜਦੋਂ ਉਹ ਸਾਰਾ ਕੁਝ ਦੇਣ ਨੂੰ ਤਿਆਰ ਹੈਗਾ, ਹਾਂਜੀ ਆਪਾਂ ਕਿਉਂ ਦਾਇਰਾ ਛੋਟਾ ਕਰਦੇ ਹਾਂ ਬੇਟਾ? ਆਪਾਂ ਨਹੀਂ ਮੰਗਣਾ, ਆਪਾਂ ਕਹਿਣਾ ਜੋ ਤਿਸ ਭਾਵੇ। ਕਿ ਬਾਬਾ ਜੀ ਤੁਸੀਂ ਜੋ ਵੀ ਦਿੱਤਾ ਹੈ ਬਾਬਾ ਜੀ, ਬਹੁਤ ਕੁਛ ਦਿੱਤਾ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ। ਕਦੇ ਸੋਚਿਆ ਨਹੀਂ ਸੀ, ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਦੇ ਬਾਬਾ ਜੀ ਤੁਸੀਂ ਇਹੋ ਜਿਹਾ ਮੌਕਾ ਦਿਓਗੇ ਸਾਨੂੰ। ਬਾਬਾ ਜੀ ਤੁਸੀਂ ਸਾਰਾ ਕੁਝ ਲਿਆ ਕੇ ਸਾਹਮਣੇ ਰੱਖਦਾ। ਅੱਜ ਤਾਂ ਇੰਨੀ ਖੁਸ਼ੀ ਦੇ ਦਿਨ, ਅੱਜ ਇੰਨੀ ਖੁਸ਼ੀ ਮੇਰੇ ਮਨ ਵਿੱਚ ਸਮਾ ਨਹੀਂ ਰਹੀ ਬਾਬਾ ਜੀ, ਬਿਆਨ ਨਹੀਂ ਕਰ ਸਕਦੀ ਇਸ ਖੁਸ਼ੀ ਨੂੰ। ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਰਾਸਾ ਬਾਬਾ ਜੀ ਤੁਹਾਡੀ ਬਹੁਤ ਦਇਆ ਮਿਹਰ ਹੋਈ ਬਾਬਾ ਜੀ, ਜਿਹੜੇ ਤੁਸੀਂ ਇੰਨਾ ਵੀ ਕੀਮਤੀ ਮੌਕਾ ਦਿੱਤਾ ਹੈ। ਕੁਐਸਚਨ ਤਾਂ ਦਿਲ 'ਚ ਬਹੁਤ ਨੇ ਪਰ ਟਾਈਮ ਘੱਟ ਹੈ, ਇਸ ਕਰਕੇ ਇੱਕ ਦੋ ਪੁੱਛੂੰਗੀ। ਬਾਬਾ ਜੀ ਤੁਸੀਂ ਜਦੋਂ ਧਿਆਨ ਤੇ ਬੈਠਦੇ ਆ ਤੇ 15 ਮਿੰਟ ਬਾਅਦ ਆਪਣੇ ਆਪ ਨੂੰ ਐਂ ਲੱਗਦਾ ਵੀ ਤੂੰ ਨਹੀਂ ਕਰ ਸਕਦੀ, ਨਹੀਂ ਹੋਏਗਾ ਤੇਰੇ ਤੋਂ, ਕੌਨਫੀਡੈਂਸ ਨਹੀਂ ਹੈਗਾ ਆਪਣੇ ਆਪ ਤੇ ਕਈ ਵਾਰ ਐਂ ਲੱਗਦਾ ਤੁਸੀਂ ਆਪਣੇ ਕੁਐਸਚਨ ਆਂਸਰਾਂ 'ਚ ਕਹਿੰਦੇ ਹੋ ਵੀ ਤੁਸੀਂ ਜੇ ਮਾਲਕ ਨੇ ਕਿਰਪਾ ਕੀਤੀ ਹੈ, ਤੁਹਾਡੇ ਤੇ ਭਰੋਸਾ ਕਰਕੇ ਕੀਤੀ ਹੈ,
ਪਰ ਅੰਦਰ ਭਰੋਸਾ ਬਣ ਨਹੀਂ ਰਿਹਾ ਬਾਬਾ ਜੀ। ਬੇਟਾ ਜੇ ਆਪਾਂ ਪਹਿਲਾਂ ਹੀ ਹਥਿਆਰ ਛੱਡ ਕੇ ਬੈਠ ਜਾਵਾਂਗੇ ਹਾਂਜੀ, ਤਾਂ ਕਿਵੇਂ ਲੜਾਈ ਜਿੱਤਾਂਗੇ ਬੇਟਾ? ਤੁਸੀਂ ਮਿਹਰ ਕਰੋ ਬਾਬਾ ਜੀ ਤੁਹਾਡੀ। ਨਹੀਂ, ਬੱਚਾ ਕਵੇ ਇੱਕ ਦਿਨ ਸਕੂਲ ਜਾਵੇ ਕਹੋ ਜੀ ਮੈਨੂੰ ਤਾਂ ਬੜਾ ਔਖਾ ਲੱਗਦਾ ਹੈ ਜੀ, ਮੇਰੇ ਵੱਸ ਦੀ ਗੱਲ ਨਹੀਂ, ਤੁਸੀਂ ਕੀ ਕਹੋਗੇ? ਘਰੇ ਬਹਿ ਜਾ, ਨਹੀਂ ਭੇਜੋਗੇ ਰੋਜ਼? ਜੀ, ਭਾਵੇਂ ਉਹਦਾ ਮਨ ਲੱਗੇ ਨਾ ਲੱਗੇ, ਤੁਸੀਂ ਉਹਨੂੰ ਰੋਜ਼ ਭੇਜੋਗੇ। ਕਿਤੇ ਨਾ ਕਿਤੇ ਉਹਦਾ ਧਿਆਨ ਲੱਗੂਗਾ, ਫਿਰ ਉਹ ਸਿੱਖਣਾ ਸ਼ੁਰੂ ਕਰ ਦੂਗਾ। ਜਦੋਂ ਬੱਚੇ ਨੂੰ ਆਪਾਂ ਸਮਝਾਉਂਦੇ ਆ ਤਾਂ ਆਪਾਂ ਆਪਣੇ ਉੱਤੇ ਲਾਗੂ ਕਿਉਂ ਨਹੀਂ ਕਰਦੇ? ਆਪਾਂ ਬੇਟਾ ਰੋਜ਼ ਬੈਠਾਂਗੇ, ਰੋਜ਼ ਕੋਸ਼ਿਸ਼ ਕਰਾਂਗੇ, ਕਿਤੇ ਨਾ ਕਿਤੇ ਸਾਡਾ ਧਿਆਨ ਲੱਗਣਾ ਸ਼ੁਰੂ ਹੋ ਜਾਊਗਾ ਬੇਟਾ। ਪਰ ਕੋਸ਼ਿਸ਼ ਤਾਂ ਕਰੋ। ਠੀਕ ਹੈ ਹੁਕਮ। ਅਸੀਂ ਤਾਂ ਪਹਾੜੀ ਤੇ ਪਹੁੰਚੇ ਨਹੀਂ ਤਾਂ ਪਹਿਲਾਂ ਹੀ ਅਸੀਂ ਪਹਾੜੀ ਦੇਖ ਕੇ ਹਿੰਮਤ ਛੱਡ ਕੇ ਬਹਿ ਜਾਂਦੇ ਹਾਂ। ਠੀਕ ਹੈ ਬਾਬਾ ਜੀ। ਸੈਕਿੰਡ ਬਾਬਾ ਜੀ, ਜੇ ਆਪਾਂ ਕੋਈ ਵੀ ਆਪਾਂ ਜਾਣੇ ਅਣਜਾਣੇ ਕਰਮ ਕਰ ਦਿੰਦੇ ਆ, ਕੁਝ ਵੀ ਕੋਈ ਵੀ ਕਿਸੇ ਚਾਹੇ ਭਲਾਈ ਵਾਸਤੇ ਗਲਤ ਕੰਮ ਕੋਈ ਕਰਦੀ ਹੈ, ਫਿਰ ਉਹਦਾ ਕਰਮ ਬਣਦਾ ਹੈ ਕਿਸ ਤਰ੍ਹਾਂ ਹੋਏਗਾ, ਕਿਵੇਂ ਕੱਟੇਗਾ ਜਾਏਗਾ? ਨਹੀਂ ਬੇਟਾ, ਕਰਮ ਤਾਂ ਹਰ ਇੱਕ ਚੀਜ਼ ਦਾ ਬਣਦਾ ਹੈ ਫਿਰ ਉਹ ਕੱਟਿਆ ਕਿਸ ਤਰ੍ਹਾਂ ਜਾਏਗਾ ਬਾਬਾ ਜੀ? ਜੀ, ਭਜਨ ਸਿਮਰਨ ਦੇ ਨਾਲ। ਠੀਕ ਹੈ, ਸ਼ਬਦ ਕਰਮ ਕੀ ਰੇਖ ਕਟਾਏ। ਤੇ ਜੇ ਭਜਨ ਸਿਮਰਨ ਕਰਾਂਗੇ ਤਾਂ ਬੋਝ ਹਲਕਾ ਹੋਊਗਾ ਬੇਟਾ। ਸ਼ੁਕਰ ਸ਼ੁਕਰ ਬਾਬਾ ਜੀ, ਬਹੁਤ ਪਿਆਰੇ ਲੱਗ ਰਹੇ ਹੋ ਤੁਸੀਂ। राष्ट्र बाबा जी बहुत बहुत धन्यवाद मौका देने के लिए। बाबा जी पिछले 4 साल से जब से मैंने सेवा लिया है सेंटर में, सिर्फ एक ही सवाल है 4 साल से मैं पूछना चाहता था। मैं ब्याज का काम करता हूँ जी, फाइनेंस का काम है मेरा, लेकिन कोशिश करता हूँ किसी के साथ गलत ना करूँ, लेकिन सत्संगी और आम लोग ये कहते हैं कि आप तो बहुत गलत काम करते हो, आपका एंड बहुत माड़ा होगा, ये होगा। क्या बाबा जी ब्याज का काम करना गलत है? बेटा देखो, अपन को समझन की लोड़ है। अब हम बैंक से लोन लेते हैं कि नहीं लेते? हाँ जी, हाँ जी, जब गाड़ी लेते हैं हम किस्तों पे लेते हैं कि नहीं लेते हाँ जी बाबा जी, हैं? हाँ जी बिल्कुल। क्यों लेते हैं बेटा? फिर वो उनके ऊपर भी कर्म चढ़ेंगे। हाँ सो जी, बेटा जरूरत के जो भी चीज जायज हाँ है, जी, जायज काम करो, हाँ जी, उतना लो जो ठीक है, ज्यादा मत लो और किसी का फायदा मत उठाओ। ठीक है जी, बस ये दायरा है। ठीक है। सेकंड क्वेश्चन बाबा जी ये है कि मैं आपकी दया से, जब से आपने एक बार सत्संग में कहा था कि चाहे 1 मिनट बैठो, बैठो जरूर, उससे ऐसा हुआ कि आपने इतनी दया की कि 2.5 घंटे पूरे होने लगे। अब 2-2.5 साल से 2.5 घंटे तो पूरे होते हैं, लेकिन बाबा जी कुछ भी ना तो दिखाई दिया, ना एक भी विकार शांत नहीं हुआ। मतलब नहीं बेटा हुन परखां च पै गए ना ਆਪਾਂ। बाबा जी नहीं ह्यूमन नेचर है कि बेटा, समुद्र में आप एक बूंद डालोगे और कहोगे कि ये मेरी जो मैंने बूंद डाली थी ये मीठी थी, समुद्र तो वैसे का वैसा है, क्या होगा? बेटा पता नहीं हमें कितने कर्म चढ़े हुए हैं। हुन सारी उम्र, अब सारी उम्र किसी ने शराब पी, अपने सारी सेहत का सत्यानाश करके बैठ गया। डॉक्टर के पास जाता है, डॉक्टर दवाई देता है, हफ्ते के बाद आता है कहता मेरा अभी कुछ नहीं हुआ। अब एकदम हो जाएगा क्या? नहीं बाबा जी, ठीक, सो बेटा परखों में मत पड़े, गिनती में मत पड़े। हम तो एक जन्म क्या कई जन्म आके ले लिए ना, फिर भी कर्म खत्म नहीं होंगे आपके। बिल्कुल बाबा जी, होंगे तो उसकी बख्शिश के साथ होंगे। तो इसलिए हमने तो उसकी हुक्म में रहना है। ठीक गिनती करोगे, गिनती आपको अपनी करनी की मिलेगी, हमारी करनी हो नहीं सकती। तो फिर हम क्यों परख में पड़ते हैं बेटा? हमने क्या लेना है? हमने तो बस उनके रजा में रहना। ठीक है बाबा जी। बाबा जी एक सत्संगी ये कहते रहते हैं, कहते कोई बात नहीं, इस बार नहीं हुआ, कुछ नहीं बन रहा आपका, बाबा जी आपको मौत के बाद ना कई स्टेजों पे जाके वो करवाते हैं, भजन सिमरन करवाते हैं आत्मा से। ਮੈਨੂੰ ਤਾਂ ਇੱਕੋ ਹੀ ਸਟੇਜ ਪਤਾ ਹੈ ਜਿਹੜੀ ਸੱਚਖੰਡ ਦੀ ਹੈ। ठीक है बाबा हाँ। जी, लास्ट सुन। ਜਾਂ ਆਪਾਂ ਉੱਥੇ ਹੈ, ਜੇ ਉੱਥੇ ਨਹੀਂ ਪਹੁੰਚੇ ਤਾਂ ਫਿਰ ਬਸ ਇੱਥੇ ਹੀ ਇੱਥੇ ਹੈ। ठीक है बाबा जी, लास्ट। बाबा जी थैंक यू सो मच, आपने मुझे ये चांस दिया। मैं इस काबिल नहीं थी, बट आपने फिर भी दया मेहर करी। बाबा जी कभी लाइफ में ऐसी सिचुएशन आती है कि पता ही नहीं लगता एग्जैक्टली प्रॉब्लम है क्या। जैसे मतलब मेरे एग्ज़ाम्स हैं स्टार्टिंग फ्रॉम 21 नवंबर, तो मतलब मेरे पेन ड्राइव लेक्चर्स होते, तो कभी कभी मेरी आई की प्रॉब्लम के कारण मैं पढ़ नहीं पाती। फिर मैं अपनी डाइट कंट्रोल करती हूँ, तो कभी कभी ओवर ईटिंग हो जाती है तो मैं सो जाती हूँ। तो मतलब मुझे समझ नहीं आता कि प्लान को मतलब
एक बेस्ट स्ट्रैटेजी कैसे बनाई जाए कि वो पेपर को क्लियर करना है बस, वो कैसे मतलब। ਜਦੋਂ ਇਮਤਿਹਾਨ ਹੈ ਉਦੋਂ ਭੁੱਲ ਜਾ ਡਾਇਟ ਨੂੰ, ਉਦੋਂ ਪੜ੍ਹਾਈ ਦੇ ਉੱਤੇ ਧਿਆਨ ਰੱਖ। ਜਦੋਂ ਇਮਤਿਹਾਨ ਨਹੀਂ ਹੈਗਾ ਉਦੋਂ ਡਾਇਟ ਦੇ ਉੱਤੇ ਧਿਆਨ ਰੱਖ। ठीक है बाबा जी। और बाबा जी इमोशनल होना एक अच्छी बात है या बुरी बात है? बेटा थोड़ा सा इमोशन तो होना चाहिए, मगर ज़्यादा इमोशन होंगे तो फिर तो हम प्रॉब्लम का हिस्सा बन जाएंगे। हाँ जी। ਬਾਬਾ ਜੀ ਕੋਟ ਕੋਟ ਸ਼ੁਕਰਾਨਾ ਤੁਸੀਂ ਇਹ ਮੌਕਾ ਦੇਣ ਦਾ। ਬਾਬਾ ਜੀ ਮੇਰੀ ਕੋਈ ਹਸਤੀ ਨਹੀਂ ਹੈ, ਮੇਰੀ ਕੋਈ ਔਕਾਤ ਨਹੀਂ ਵੀ ਮੈਂ ਤੁਹਾਡੇ ਅੱਗੇ ਖੜ ਕੇ ਕੋਈ ਕੁਐਸਚਨ ਕਰ ਸਕਾਂ। ਬਾਬਾ ਜੀ ਤੁਸੀਂ ਜ਼ਿੰਦਗੀ ਦੇ ਵਿੱਚ ਹਰ ਚੀਜ਼, ਹਰ ਪਰਿਵਾਰ ਵੀ, ਬੱਚੇ ਵੀ, ਵਾਈਫ ਵੀ, ਧਨ ਦੌਲਤ ਜੋ ਵੀ ਦੁਨੀਆ ਦੀ, ਮੈਨੂੰ ਇੱਕ ਵੀ ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਸਾਰਾ ਕੁਝ ਤੁਸੀਂ ਦਿੱਤਾ। ਬਸ ਇੱਕੋ ਹੀ ਅਰਦਾਸ ਆ, ਬੇਨਤੀ ਆ ਵੀ ਸੇਵਾ ਤੇ ਸਿਮਰਨ ਆਖਰੀ ਸਾਹ ਤੱਕ ਇਹ ਤੋਂ ਵਾਂਝਾ ਨਾ ਕਰਿਓ। ਬਸ ਆਖਰੀ ਸਾਹ ਤੱਕ ਮੈਂ ਸੇਵਾ ਕਰਦਾ ਹੀ ਜਾਵਾਂ, ਬਸ ਹੋਰ ਕੁਛ ਨਹੀਂ ਬਾਬਾ ਜੀ ਮੰਗਦਾ ਜੀ। बेटा बिल्कुल सोच तो बहुत चंगी है थोड़ी। मालिक कदे भी अपने तो दूर नहीं करता बेटा। ये साडियां चाहतां हन, साडियां ਜ਼ਰੂਰਤਾਂ ਹਨ ਜੋ ਸਾਨੂੰ ਕਦੇ ਕਦੇ ਦੂਜੇ ਪਾਸੇ ਲੈ ਜਾਂਦੀ ਹੈ। ਜੇ ਆਪਾਂ ਲਕਸ਼ ਨੂੰ ਸਾਹਮਣੇ ਰੱਖ ਕੇ ਆਪਣਾ ਧਿਆਨ ਉਹਦੇ ਉੱਤੇ ਰੱਖਾਂਗੇ, ਦੁਨੀਆ ਦੀ ਕੋਈ ਤਾਕਤ ਨਹੀਂ ਆਪਾਂ ਨੂੰ ਦੂਰ ਕਰ ਸਕਦੀ। ਬਾਬਾ ਜੀ ਸਵੇਰੇ ਸ਼ਾਮ ਇੱਕੋ ਹੀ ਅਰਦਾਸ ਕਰਦਾ ਬਈ ਇੱਕ ਜ਼ਿੰਦਗੀ ਦਾ ਇੱਕ ਟੀਚਾ ਏਮ ਵੀ ਮੈਂ ਜ਼ਿੰਦਗੀ ਦੇ ਵਿੱਚ ਲਾਸਟ ਜਦੋਂ ਸਾਹ ਛੱਡਾਂ ਉਸ ਤੋਂ ਪਹਿਲਾਂ ਜਿਉਂਦੇ ਜੀ ਵੀ ਤੁਹਾਡੇ ਦਰਸ਼ਨ ਅੰਦਰੋਂ ਪਾਉਣਾ ਚਾਹੁੰਦਾ। ਬਸ ਹੋਰ ਮੈਨੂੰ ਦੁਨੀਆ 'ਚ ਕੁਝ ਵੀ ਨਹੀਂ ਚਾਹੀਦਾ ਬਾਬਾ ਜੀ। ਤੇ ਜੋ ਸੱਚੇ ਦਿਲ ਦੇ ਨਾਲ ਮੰਗਾਂਗੇ ਮਾਲਿਕ ਜ਼ਰੂਰ ਦੇਊਗਾ। ਠੀਕ ਹੈ ਬਾਬਾ ਜੀ, ਰਾਸ ਸਿੰਘ ਬਾਬਾ ਜੀ। हाँ भाई, भजन सिमरन तो बिना मुक्ति हो सकती है। ਬੇਟਾ ਮੁਕਤੀ ਆਪਾਂ ਕਿਸ ਨੂੰ ਕਹਿੰਦੇ ਆ? ਜਦੋਂ ਕਰਮ ਖਤਮ ਹੋ ਜਾਣਗੇ, ਠੀਕ ਹੈ ਨਾ, ਜਾਂ ਕੋਈ ਸਾਡੀ ਜ਼ਿੰਮੇਵਾਰੀ ਚੁੱਕ ਲੂਗਾ। ਹੁਣ ਜ਼ਿੰਮੇਵਾਰੀ ਤਾਂ ਹੀ ਚੁੱਕੂਗਾ ਜੇ ਕੋਈ ਰਿਸ਼ਤਾ ਹੋਊਗਾ ਬੇਟਾ। ਜੇ ਰਿਸ਼ਤਾ ਨਹੀਂ ਹੋਊਗਾ ਤਾਂ ਕੋਈ ਜ਼ਿੰਮੇਵਾਰੀ ਤਾਂ ਨਹੀਂ ਨਾ ਚੁੱਕਦਾ। ਸੋ ਰਿਸ਼ਤਾ ਕਿਵੇਂ ਬਣਾਉਣਾ ਹੈ ਆਪਾਂ? ਉਹਦੇ ਵਾਸਤੇ ਕੋਈ ਨਾ ਕੋਈ ਜ਼ਰੀਆ ਚਾਹੀਦਾ ਬੇਟਾ। ਹੁਣ ਜਦੋਂ ਆਪਾਂ ਭਜਨ ਸਿਮਰਨ ਕਰਦੇ ਹਾਂ ਉਹਦਾ ਮਕਸਦ ਕੀ ਹੈ? ਮਕਸਦ ਇਹ ਹੈ ਕਿ ਆਪਾਂ ਸ਼ਬਦ ਦੇ ਨਾਲ ਆਪਣੇ ਆਪ ਨੂੰ ਜੋੜੀਏ। ਸ਼ਬਦ ਉਹ ਤਾਕਤ ਹੈ ਬੇਟਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ। ਉਸ ਤੋਂ ਬਗੈਰ ਕੋਈ ਚੀਜ਼ ਇੱਥੇ, ਕਿਸੇ ਚੀਜ਼ ਦੀ ਹਸਤੀ ਨਹੀਂ ਰਹਿ ਸਕਦੀ ਸ਼ਬਦ ਤੋਂ ਬਗੈਰ। ਠੀਕ ਹੈ, ਨਾਮੋ ਉਪਜੇ ਨਾਮੋ ਬਿਨਸੈ। ਹੁਣ ਜਿੰਨਾ ਚਿਰ ਉਸ ਤਾਕਤ ਦਾ ਸਹਾਰਾ ਨਹੀਂ ਮਿਲੂਗਾ ਅਸੀਂ ਤਾਂ ਬੋਝ ਚੁੱਕ ਨਹੀਂ ਸਕਦੇ। ਆਪਾਂ ਤਾਂ ਆਪਣਾ ਨਹੀਂ ਚੁੱਕ ਸਕਦੇ ਤਾਂ ਦੂਜਿਆਂ ਦਾ ਕੀ ਚੁੱਕਾਂਗੇ ਬੇਟਾ। ਉੱਥੇ ਭਜਨ ਸਿਮਰਨ ਆ ਜਾਂਦਾ ਹੈ। ਆਪਾਂ ਸ਼ਬਦ ਦੇ ਨਾਲ ਜੋੜਨਾ। ਹੁਣ ਕਿਵੇਂ ਆਪਾਂ ਆਪਣੇ ਆਪ ਨੂੰ ਜੋੜਦੇ ਹਾਂ, ਕਿਸ ਸੰਸਥਾ ਦੇ ਨਾਲ ਲੱਗ ਕੇ ਜੋੜਦੇ ਹਾਂ, ਇਹ ਤੁਹਾਡੇ ਉੱਤੇ ਮਨਸਰ ਹੈ। ਮਗਰ ਜਿੰਨਾ ਚਿਰ ਸ਼ਬਦ ਦੇ ਨਾਲ ਨਹੀਂ ਜੋੜਾਂਗੇ ਇਹ ਛੁਟਕਾਰਾ ਨਹੀਂ। ਬਈ ਜਿਹੜੇ ਨਾਮਦਾਨ ਨਹੀਂ ਲੈਂਦੇ, ਭਜਨ ਸਿਮਰਨ ਨਹੀਂ ਕਰਦੇ, ਫਿਰ ਉਹਨਾਂ ਦਾ ਕੀ ਹੋਊਗਾ? ਬੇਟਾ ਦੇਖੋ, ਮੈਂ ਬੇਨਤੀ ਕੀਤੀ ਨਾ, ਸ਼ਬਦ ਦੇ ਨਾਲ ਜੁੜਨਾ ਹੈ। ਸ਼ਬਦ ਸਾਰਿਆਂ ਦੇ ਅੰਦਰ ਹੈ। ਇਹ ਤਾਂ ਇੱਕ ਤਰੀਕਾ ਹੈ ਨਾ। ਹੁਣ ਜਦੋਂ ਆਪਾਂ ਬੱਚੇ ਨੂੰ ਸਕੂਲ 'ਚ ਪੜ੍ਹਾਉਣਾ ਹੋਵੇ, ਸਰਕਾਰੀ ਸਕੂਲ 'ਚ ਪੜ੍ਹਾਈਏ, ਪ੍ਰਾਈਵੇਟ ਵਿੱਚ ਪੜ੍ਹਾਈਏ, ਕਿਸੇ ਹੋਰ ਸਕੂਲ ਵਿੱਚ ਪੜ੍ਹਾਈਏ, ਮਕਸਦ ਤਾਂ ਪੜ੍ਹਾਈ ਹੈ ਨਾ। ਸੋ ਜੇ ਕੋਈ ਚੰਗਾ ਇਨਸਾਨ ਬਣੂਗਾ, ਕੋਈ ਮਾਲਕ ਦੇ ਭਾਣੇ ਵਿੱਚ ਰਹਿਣ ਦੀ ਕੋਸ਼ਿਸ਼ ਕਰੂਗਾ, ਮਾਲਕ ਆਪਣੇ ਆਪ ਉਹਨੂੰ ਰਸਤਾ ਦਿਖਾਊਗਾ ਬੇਟਾ। ਬਈ ਜਿਵੇਂ ਮਿਹਨਤ ਕਰਦੇ ਹਾਂ ਅਸੀਂ, ਕੋਈ ਚੀਜ਼ ਨਹੀਂ ਹਾਸਿਲ ਹੁੰਦੀ ਤਾਂ ਫਿਰ ਉਹਨੂੰ ਕਿਸਮਤ ਸਮਝ ਕੇ ਛੱਡ ਦੇਣਾ ਚਾਹੀਦਾ ਹੈ, ਜਾਂ ਇਹ ਕਿਸਮਤ 'ਚ ਹੈ ਨਹੀਂ? ਬੇਟਾ ਦੇਖੋ, ਇਨਸਾਨ ਦੀ ਇੱਛਾ ਤਾਂ ਬਹੁਤ ਹੁੰਦੀ ਹੈ। ਆਪਾਂ ਸਾਰੇ ਇੱਥੇ ਬੈਠੇ ਹਾਂ, ਹਰ ਵਕਤ ਕੋਈ ਨਾ ਕੋਈ ਚੀਜ਼ ਚੰਗੀ ਦਿਖਾਈ ਦੇਵੇ ਜਾਂ ਕਿਸੇ ਨਾ ਕਿਸੇ ਚੀਜ਼ ਦੀ ਹੋ ਜੇ, ਮਨ 'ਚ ਇੱਛਾ ਹੁੰਦੀ ਹੈ। ਮਗਰ ਕੀ ਸਾਰੀ ਇੱਛਾ ਪੂਰੀ ਹੋ ਸਕਦੀ ਹੈ? ਸਾਰੀ ਇੱਛਾ ਤਾਂ ਕਿਸੇ ਦੀ ਵੀ ਨਹੀਂ ਪੂਰੀ ਹੋ ਸਕਦੀ, ਕਿਉਂਕਿ ਹੁਣ ਦੇਖੋ ਆਪਾਂ ਇੱਥੇ ਬੈਠੇ ਹਾਂ, ਕਿਸੇ ਦੀ ਇੱਛਾ ਹੋਊਗੀ ਕਿ ਜੀ ਸਾਨੂੰ ਤਾਂ ਸਵੇਰੇ 7 ਵਜੇ ਹੋਣਾ ਚਾਹੀਦਾ ਸੀ, ਕੋਈ ਕਹੂਗਾ ਕਿ ਨਹੀਂ ਜੀ ਸ਼ਾਮ ਨੂੰ 5 ਵਜੇ ਹੋਣਾ ਚਾਹੀਦਾ ਸੀ। ਹੁਣ ਸਾਰੀਆਂ ਦੀਆਂ ਜੁੜੀਆਂ ਹੋਈਆਂ ਨਾ, ਹੁਣ ਸਾਰਿਆਂ ਦੀ ਖੁਸ਼ੀ ਤਾਂ ਹੋ ਨਹੀਂ ਸਕਦੀ। ਜੇ ਇੱਕ ਦੀ ਪੂਰੀ ਕਰਾਂਗੇ ਤਾਂ ਦੂਜੇ ਦੀ ਪੂਰੀ ਨਹੀਂ ਹੋਣੀ ਬੇਟਾ। ਉਸੇ ਤਰ੍ਹਾਂ ਸ੍ਰਿਸ਼ਟੀ ਵਿੱਚ ਹਰ ਵਕਤ ਹਰੇਕ ਦੀ ਚਾਹਤ ਪੂਰੀ ਨਹੀਂ ਹੋ ਸਕਦੀ ਬੇਟਾ।
ਕਈ ਵਾਰੀ ਹੋਊਗੀ, ਕਈ ਵਾਰੀ ਨਹੀਂ ਹੋਊਗੀ। ਔਰ ਜੇ ਆਪਾਂ ਆਪਣਾ ਸਾਰਾ ਦੁੱਖ ਸੁੱਖ ਉਸ ਚਾਹਤ ਦੇ ਨਾਲ ਜੋੜ ਕੇ ਬੈਠ ਜਾਵਾਂਗੇ, ਫਿਰ ਦੁੱਖ ਹੀ ਦੁੱਖ ਹੈ ਬੇਟਾ। ਮਗਰ ਜੇ ਸਾਨੂੰ ਅਹਿਸਾਸ ਹੈ ਕਿ ਠੀਕ ਹੈ, ਮਨ ਵਿੱਚ ਇੱਕ ਇੱਛਾ ਹੋਈ, ਜੇ ਮਾਲਕ ਦੀ ਚਾਹਤ ਹੋਈ ਦੇ ਦੂਗਾ, ਨਹੀਂ ਹੋਈ ਨਾ ਸਹੀ, ਇਹਦਾ ਮਤਲਬ ਸਾਡੇ ਵਾਸਤੇ ਕੁਝ ਹੋਰ ਚਾਹੁੰਦਾ ਹੈਗਾ, ਤਾਂ ਫਿਰ ਸੁੱਖ ਹੀ ਸੁੱਖ ਹੈ ਬੇਟਾ। ठीक है रास्ते में भाई दया मेल बनाए रखो। राधा स्वामी बाबा जी फर्स्ट ऑफ ऑल थैंक यू सो मच। ਤੁਸੀਂ ਆਪਣੀ ਨਿਕੰਮੀ ਜਿਹੀ ਬੱਚੀ ਨੂੰ ਇੰਨੇ ਵਧੀਆ ਮੌਕਾ ਦਿੱਤਾ। ਬਾਬਾ ਜੀ ਜ਼ਿੰਦਗੀ ਦੇ ਵਿੱਚ ਬਹੁਤ ਏਦਾਂ ਦੇ ਪਲ ਆਉਂਦੇ ਜਦੋਂ ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਲੜਦੀ ਹਾਂ, ਤੁਸੀਂ ਨਾਰਾਜ਼ ਤਾਂ ਨਹੀਂ ਹੋਵੋਗੇ? ਮੈਨੂੰ ਆਦਤ ਪੈ ਗਈ ਬੇਟਾ, ਹੁਣ ਤਾਂ ਤੂੰ ਕੱਲੀ ਤਾਂ ਨਹੀਂ ਹੈ, ਬਥੇਰੇ ਲੜਦੇ ਆ ਇੱਥੇ ਮੇਰੇ ਨਾਲ। ਕਦੇ ਵੀ ਆਪਣੇ ਤੋਂ ਦੂਰ ਨਾ ਕਰਿਓ। ਥੈਂਕ ਯੂ ਸੋ ਮਚ ਇੰਨੀ ਅੱਛੀ ਫੈਮਿਲੀ ਦੇਣ ਦੇ ਲਈ। ਕਦੇ ਨਹੀਂ, ਜੇ ਮਾਲਿਕ ਨੇ ਸਾਰਾ ਕੁਝ ਚੰਗਾ ਦਿੱਤਾ ਤਾਂ ਫਿਰ ਲੜਾਈ ਕਿਉਂ ਕਰਦੇ ਆ ਆਪਾਂ? ਕਦੇ ਨਾਰਾਜ਼ ਹੋ ਜਾਂਦੇ ਆ ਕਿਸੇ ਨਾ ਕਿਸੇ ਗੱਲ ਤੋਂ, ਹਾਂ। ਜਦੋਂ ਇੱਛਾ ਪੂਰੀ ਨਹੀਂ ਹੁੰਦੀ ਹਾਂ, ਤਾਂ ਲੜ ਪੈਂਦੇ ਆ ਤੁਹਾਡੇ ਨਾਲ। ਫਿਰ ਕੀ ਇੱਛਾ ਹੈ ਆਪਣੀ ਬੇਟਾ? ਤੁਸੀਂ ਸਭ ਜਾਣਦੇ ਨਹੀਂ, ਹੋ ਬਾਬਾ ਜੀ। ਕੀ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਨਾਲ ਆਪਾਂ ਆਪਣਾ ਸੰਤੁਲਨ ਖੋ ਬੈਠਦੇ ਹਾਂ? ਹੈ ਮੈਨੂੰ ਆ ਚਾਹੀਦਾ, ਆ ਚਾਹੀਦਾ, ਕੀ ਇਹਨਾਂ ਵਿੱਚੋਂ ਜਿਹੜਾ ਚੰਦ ਦਿਨਾਂ ਦਾ, ਚੰਦ ਘੰਟਿਆਂ ਦਾ ਚਾਅ ਰਹਿੰਦਾ ਹੈਗਾ, ਫਿਰ ਆਪਾਂ ਸੁੱਟ ਕੇ ਅੱਗੇ ਤੁਰ ਪੈਂਦੇ ਹਾਂ। ਥੈਂਕ ਯੂ ਸੋ ਮਚ ਫॉर एवरीथिंग। ਪਲੀਜ਼ ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰਿਓ, ਕਦੇ ਆਪਣੇ ਤੋਂ ਦੂਰ ਨਾ ਕਰਿਓ ਬਾਬਾ ਜੀ। ਬਈ ਇਦਾਂ ਦਾ ਕੀ ਕਰੀਏ ਕਿ ਸਾਡਾ ਭਜਨ ਸਿਮਰਨ ਕਦੀ ਨਾ ਟੁੱਟੇ। ਪਿਆਰ ਦੀ ਗੱਲ ਹੈ ਬੇਟਾ, ਜਿੱਥੇ ਪਿਆਰ ਹੁੰਦਾ ਹੈ ਉੱਥੇ ਇਨਸਾਨ ਸਾਰਾ ਕੁਝ ਹੀ ਬੜੀ ਖੁਸ਼ੀ ਦੇ ਨਾਲ ਕਰਦਾ ਹੈ ਬੇਟਾ। ਬਈ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕਈ ਵਾਰ ਨਹੀਂ ਜੁੜਦਾ। ਨਹੀਂ ਬੇਟਾ, ਕਿਉਂਕਿ ਹਲੇ ਇਸ ਵਕਤ ਨਾ ਆਪਾਂ ਨੂੰ ਅਹਿਸਾਸ ਨਹੀਂਗਾ ਕਿ ਭਜਨ ਸਿਮਰਨ ਸਾਡੇ ਵਾਸਤੇ ਕਿਉਂ। ਆਪਾਂ ਕਦੇ ਰੋਟੀ ਤੋਂ ਹਟਦੇ ਹਾਂ, ਭੁੱਖ ਲੱਗੇ ਨਾ ਲੱਗੇ ਰੋਟੀ ਖਾਂਦੇ ਹਾਂ, ਨਹਾਉਂਦੇ ਵੀ ਰੋਜ਼ ਹੈ, ਸੌਂਦੇ ਵੀ ਰੋਜ਼ ਹੈ, ਸਾਰਾ ਕੁਝ ਕਰਦੇ, ਮਗਰ ਅਣਗਹਿਲੀ ਕਰਦੇ ਆ ਤਾਂ ਭਜਨ ਸਿਮਰਨ ਚ ਕਰਦੇ, ਕਿਉਂਕਿ ਹਾਲੇ ਤੱਕ ਆਪਾਂ ਨੂੰ ਅਹਿਸਾਸ ਨਹੀਂਗਾ। ਉਧਰ ਸਾਨੂੰ ਅਹਿਸਾਸ ਹੋ ਜਾਂਦਾ ਕਿ ਜੇ ਮੈਂ ਅੱਜ ਰੋਟੀ ਨਾ ਖਾਧੀ ਆਹ ਹੋ ਜਾਊਗਾ, ਸੁੱਤਾ ਨਹੀਂ ਤਾਂ ਆਹ ਹੋ ਜਾਊਗਾ। ਮਗਰ ਇਹਨਾਂ ਸਭ ਚੀਜ਼ਾਂ ਦਾ ਤਾਲੁਕ ਤਾਂ ਸਰੀਰ ਦੇ ਨਾਲ ਹੈ, ਭਜਨ ਸਿਮਰਨ ਦਾ ਤਾਲੁਕ ਤੁਹਾਡੇ ਆਤਮਾ ਦੇ ਨਾਲ ਹੈ। ਤਾਂ ਜੇ ਸਰੀਰ ਨੂੰ ਜਿੰਨਾ ਮਰਜ਼ੀ ਤੁਸੀਂ ਦੇਈ ਚੱਲੋ, ਜੇ ਆਤਮਾ ਖੁਸ਼ ਨਾ ਹੋਈ ਤਾਂ ਆਪਾਂ ਨੂੰ ਤਾਂ ਖੁਸ਼ੀ ਨਹੀਂ ਮਿਲਣੀ ਨਾ। ਸੋ ਅਹਿਸਾਸ ਦੀ ਗੱਲ ਹੈ ਬੇਟਾ, ਜਿੱਦਣ ਅਹਿਸਾਸ ਹੋ ਗਿਆ ਨਾ ਆਪਣੀ ਲੋੜ ਨੂੰ ਕਰਾਂਗੇ। ਭਜਨ ਸਿਮਰਨ ਦਾ ਲਕਸ਼ਣ ਬਾਬਾ ਜੀ। ਬਾਬਾ ਜੀ ਜੋ ਆਪਾਂ ਨਿਤ ਕਰਮ ਕਰਦੇ ਆ, ਕੰਮਕਾਰ ਕਰਦੇ ਹੋਏ ਕਈ ਨਿੱਕਾ ਭੁੱਲਾ ਚੁੱਕਾ ਹੋ ਜਾਂਦੀਆਂ, ਜਾਂ ਕਿ ਕੰਮ ਇਦਾਂ ਦੇ ਹੁੰਦੇ ਨੇ ਵੀ ਆਪਾਂ ਤੋਂ ਨਹੀਂ ਅਸੂਲਾਂ ਦੇ ਚੱਲ ਹੁੰਦਾ, ਫਿਰ ਉਹਦੇ ਵਿੱਚ ਕੀ ਕਰਨਾ ਚਾਹੀਦਾ ਜੀ? ਨਹੀਂ ਬੇਟਾ, ਕਿਉਂ ਆਪਾਂ ਬੋਝ ਤਾਂ ਆਪਾਂ ਨੂੰ ਚੁੱਕਣਾ ਪਊਗਾ, ਉਸ ਵਕਤ ਕਿਸੇ ਹੋਰ ਨੇ ਤਾਂ ਨਹੀਂ ਚੁੱਕਣਾ। कर्म जो जो करेगा तो वही फिर भोगना भरना, ठीक है ना। जो करांगे चंगा है माड़ा है हिसाब किताब तो सानू देना पऊगा बेटा। सो आपां काहनूं कदे तुसीं इहो जिहा नौकरी करोगे जिथे तनख्वाह नहीं मिलनी, कदे इहो जी तुसीं दुकानदारी करोगे जिथे पता नुकसान ही नुकसान है। फिर आपां काहनूं बोझ चकदे हैं बेटा। उस वक्त किसी होर ने आके साथ नहीं देना कि जी असीं कहंदे जी मैं बाल बच्चों वास्ते करदा हां, मैं परिवार वास्ते करदा हां, उस वक्त उन्हां चों किसी ने आके साथ नहीं देना, कर्म नहीं चुकने थोड़े। जो करूगा वो भरूगा। इस करके बेहतर यही है आप अपना बचाव रखिए बेटा। जो हो चुके ने माल को बख्श। मेरे जान प्राण जी रासों साईं जी, मेरा सवाल जवाब ਤਾਂ ਕੋਈ ਨਹੀਂ, ਕੁਛ ਬੇਨਤੀ ਹੈ। ਇੱਕ ਤਾਂ ਮੈਂ ਚਾਹੁੰਦਾ ਸਮਾਂ ਉਰੇ ਹੀ ਰੁਕ ਜੇ, ਤੁਹਾਡੇ ਨਾਲ ਮੇਰੀ ਗੱਲਾਂ ਐ ਚੱਲਦੀਆਂ ਰਹਿਣ। बेटा बाहर की गल है बेटा, और की प्रश्न है तो की जवाब है। ये तो एक खेल है जिहड़ा मालिक ने रचिया हुआ हैगा, मिलूगा तो अंदरों मिलूगा बेटा। बाहर भावें जिन्ने सवाल मर्जी पुछ लो, मैं भावें जिन्ने मर्जी थोनू जवाब दे दियां, मगर जिहड़ी सच्ची तसल्ली है वो नहीं होण लगी। अज मैं एक पहलू थोड़े अगे रख रहा, कल नूं कोई वो दूजी तरफ का पहलू थोड़े अगे रख दूगा। मगर जो तुसी महसूस करोगे, जो तुसी खुद देखोगे,
ਉਸ ਤੋਂ ਬਿਹਤਰ ਨਹੀਂ ਕੋਈ ਕਰ ਸਕਦਾ। ਇਸ ਕਰਕੇ ਅੰਤ ਵਿੱਚ ਤਾਂ ਅੰਦਰੋਂ ਮਿਲੂਗਾ, ਬਾਹਰ ਤਾਂ ਸਿਰਫ ਇੱਕ ਨੀਂਹ ਬਣਾਉਣ ਵਾਸਤੇ ਹੈ, ਸਾਨੂੰ ਸ਼ੁਰੂ ਕਰਨ ਵਾਸਤੇ ਮਿਲੂਗਾ ਅੰਦਰ। ਸਾਈਂ ਜੀ ਮੇਰਾ ਨਾਮ ਤਾਂ ਜੁਗਨੂ ਹੈ, ਇਹਦੇ ਅੰਦਰ ਤਾਂ ਫਿਊਜ਼ ਉੜੇ ਹੋਏ ਨੇ, ਹਨੇਰਾ ਹੀ ਹਨੇਰਾ। ਕਿਸੇ ਦੇ ਅੰਦਰ ਕੋਈ ਹਨੇਰਾ ਨਹੀਂਗਾ। ਮਾਲਿਕ ਨੇ ਇਨਸਾਨ ਦਾ ਜਾਮਾ ਬਖਸ਼ਿਆ ਸੀ, ਸਾਰਾ ਕੁਝ ਦਿੱਤਾ ਸੀ। ਭਜਨ ਸਿਮਰਨ ਦੀ ਤਾਕਤ ਬਖਸ਼ੋ ਸਾਈਂ। ਇਸੇ ਕਰਕੇ ਬੇਟਾ ਕਿ ਭਜਨ ਸਿਮਰਨ ਕਰਾਂਗੇ, ਧਿਆਨ ਅੰਤਰਮੁਖ ਹੋਊਗਾ ਤਾਂ ਸਾਰਾ ਕੁਝ ਦਿਖਾਈ ਦੇਊਗਾ। ਆਪ ਜੀ ਦਾ ਪਿਆਰ ਹਾਸਿਲ ਕਰ ਸਕਾਂ ਸਾਈਂ ਜੀ। ਬੇਟਾ ਇਹ ਭਜਨ ਸਿਮਰਨ ਵੀ ਪਿਆਰ ਹੀ ਹੈ। ਕੋਸ਼ਿਸ਼ ਕਰੀਦੀ ਹੈ ਜੀ, ਪਰ ਹਿੰਮਤ ਤਾਂ ਤੁਸੀਂ ਬਖਸ਼ਣੀ ਹੈ ਜੀ। ਨਹੀਂ ਬੇਟਾ, ਮੈਂ ਹੁਣ ਕੀ ਬਖਸ਼ਣਾ ਹੈਗਾ। ਇਹ ਅਸੀਂ ਸੋਚਦੇ ਹਾਂ ਕਿ ਵੀ ਇੱਥੇ ਮੰਗ ਕੇ ਸਾਨੂੰ ਜ਼ਿਆਦਾ ਮਿਲ ਜੂਗਾ। ਬੇਟਾ ਜਿਹਨੇ ਕਰਨਾ ਹੈ ਉਹਨੇ ਸਭ ਚੀਜ਼ਾਂ ਦੇ ਬਾਵਜੂਦ ਕਰ ਲੈਣਾ। ਜਿਹਨੇ ਬਹਾਨੇ ਲੱਭਣੇ ਆ ਉਹਨੇ ਬਹਾਨੇ ਹੀ ਲੱਭੀ ਜਾਣੇ ਆ ਸਾਰੀ ਉਮਰ। ਇਹ ਜੋ ਵੀ ਤੁਸੀਂ ਕਰਦੇ ਹੋ ਆਪਣੀ ਲੋੜ ਨੂੰ ਕਰਦੇ ਹੋ। ਹੁਣ ਆਪਾਂ ਰੋਟੀ ਖਾਂਦੇ ਆ ਆਪਣੀ ਲੋੜ ਨੂੰ ਖਾਂਦੇ ਆ। ਇਹ ਤਾਂ ਨਹੀਂ ਖਾਂਦੇ ਕਿ ਜੀ ਬਾਬੇ ਨੇ ਕਿਹਾ ਸੀ ਰੋਟੀ ਖਾਓ ਤਾਂ ਇਸ ਕਰਕੇ ਖਾਂਦੇ ਆ। ਰੋਟੀ ਨਹੀਂ ਖਾਵਾਂਗੇ ਤਾਂ ਉਹਦਾ ਅਸਰ ਕਿਹਨੂੰ ਹੋਊਗਾ? ਤੁਹਾਨੂੰ ਹੋਊਗਾ। ਇਹ ਭਜਨ ਸਿਮਰਨ ਦੀ ਲੋੜ ਭਾਈ ਸਾਨੂੰ ਹੈ। ਇਹੀ ਸਾਡੀ ਤਾਕਤ ਹੈ, ਇਹੀ ਸਾਡਾ ਵਿਸ਼ਵਾਸ ਹੈ, ਇਹੀ ਸਾਡਾ ਪਿਆਰ। ਤੇ ਮੇਰੇ ਯਾਰ ਦੋਸਤਾਂ ਨੇ ਰਾਜ਼ੋਮੀ ਬੋਲੀ ਦਿੱਤੇ, ਬੀਵੀ ਤੇ ਬੱਚਿਆਂ ਤੇ ਸਾਰੇ ਸੇਵਾਦਾਰਾਂ ਤੇ ਸੰਗਤ ਤੇ ਕਿਰਪਾ ਬਣਾਏ ਰੱਖਣਾ, ਆਪਣੇ ਦਰਸ਼ਨ ਦੀਦਾਰ ਬਖਸ਼ਦੇ ਰਹਿਣਾ ਇਦਾਂ ਹੀ। ਬਾਬਾ ਜੀ ਤੁਹਾਡੀ ਕਿਰਪਾ ਨਾਲ ਬੜੇ ਦ੍ਰਿੜ ਸੰਕਲਪ ਨਾਲ ਭਜਨ ਤੇ ਬੈਠੀ ਦਾ ਜੀ, ਪਰ ਨੀਂਦ ਘੇਰਾ ਪਾ ਲੈਂਦੀ ਹੈ। ਜੇ ਨੀਂਦ ਨਹੀਂ ਬਾਬਾ ਜੀ ਘੇਰਾ ਪਾਉਂਦੀ ਤਾਂ ਮਨ ਬਹੁਤ ਵਪਾਰ ਕਰਨ ਲੱਗ ਜਾਂਦਾ, ਪਤਾ ਨਹੀਂ ਕਿੱਥੇ ਕਿੱਥੇ ਕੀ ਕਲੋਨੀਆਂ ਕਢਾ ਦਿੰਦਾ ਜੀ। ਤੇ ਜਦੋਂ ਅੱਖ ਖੁੱਲਦੀ ਹੈ ਫਿਰ ਕਦੇ ਘੰਟਾ ਕਦੇ 1.5 ਘੰਟਾ ਹੋਇਆ ਹੁੰਦਾ ਜੀ। ਜੇ ਕਦੇ ਇਹ ਨਹੀਂ ਹੁੰਦਾ ਬਾਬਾ ਜੀ ਭਜਨ ਤੇ ਬੈਠੀ ਦਾ ਤਾਂ ਸਿਮਰਨ ਮਨ ਚ ਆਈ ਜਾਂਦਾ ਜੀ। ਜੇ ਸਿਮਰਨ ਕਰੀਂਦਾ ਬਾਬਾ ਜੀ ਫਿਰ ਕਦੇ ਖੱਬੇ ਪਾਸੇ ਤੋਂ ਕਦੇ ਸੱਜੇ ਪਾਸੇ ਤੋਂ ਧੁਨ ਸੁਣਨੀ ਸ਼ੁਰੂ ਹੋ ਜਾਂਦੀ ਹੈ ਜੀ। ਸਮਝ ਨਹੀਂ ਆਉਂਦਾ ਬਾਬਾ ਜੀ ਕੀ ਕਰੀਏ। ਬੇਟਾ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਾਡੀ ਪਲੈਨਿੰਗ ਦੇ ਨਾਲ ਤਾਂ ਕੁਛ ਨਹੀਂ ਹੋਣ ਲੱਗਿਆ। ਠੀਕ ਹੈ, ਆਪਾਂ ਇੱਕ ਜ਼ਿੰਮੇਵਾਰੀ ਚੁੱਕੀ ਸੀ ਕਿ ਅਸੀਂ ਹੁਕਮ ਵਿੱਚ ਰਵਾਂਗੇ, ਅਸੀਂ ਭਜਨ ਸਿਮਰਨ ਕਰਨਾ ਹੈ। ਅੱਗੇ ਹੁੰਦਾ ਨਹੀਂ ਹੁੰਦਾ ਕੀ ਹੁੰਦਾ ਉਹ ਸਾਡੇ ਵੱਸ ਦੀ ਗੱਲ ਨਹੀਂ। ਸਾਡੇ ਵੱਸ ਵਿੱਚ ਸਿਰਫ ਸਿਮਰਨ ਹੈ, ਬਾਕੀ ਸਾਡੇ ਵੱਸ ਵਿੱਚ ਨਹੀਂ ਗਾ। ਮਨ ਹੁਣ ਆਦਤ ਤੋਂ ਮਜਬੂਰ ਹੈ। ਜਿਹੋ ਜਿਹੀਆਂ ਆਦਤਾਂ ਪਾਈਆਂ ਮਨ ਉਸੇ ਤਰ੍ਹਾਂ ਚੱਲੂਗਾ। ਬੇਟਾ ਆਪਾਂ ਇਹਨੂੰ ਇਕਾਗਰ ਕਰਨਾ ਹੈ। ਹੁਣ ਇਸ ਵਕਤ ਸਾਰੀ ਉਮਰ ਅਸੀਂ ਮਨ ਨੂੰ ਫੈਲਾਇਆ ਹੀ ਹੈ। ਕਦੇ ਕਿੱਧਰ ਕੋਈ ਮੰਗ ਸਾਹਮਣੇ ਰੱਖ ਲਈ, ਕਦੇ ਕੋਈ ਮੰਗ ਸਾਹਮਣੇ ਰੱਖ ਲਈ। ਇਸ ਕਰਕੇ ਮਨ ਤਾਂ ਬਾਗੀ ਹੋ ਗਿਆ। ਅਸੀਂ ਉਹਨੂੰ ਕਾਬੂ ਕਰਨਾ, ਔਰ ਕਾਬੂ ਹੋਊਗਾ ਸਾਡੇ ਭਜਨ ਸਿਮਰਨ ਦੇ ਨਾਲ। ਹੁਣ ਰੋਜ਼ ਕਰਾਂਗੇ ਤਾਂ ਹੀ ਤਾਂ ਕਾਬੂ ਆਊਗਾ। ਬੇਟਾ ਬੱਚਾ ਰੋਜ਼ ਸਕੂਲ ਜਾਊਗਾ ਤਾਂ ਹੀ ਤਾਂ ਉਹਨੂੰ ਚੰਗਾ ਲੱਗੂਗਾ, ਨਹੀਂ ਤਾਂ ਕਿਹਦਾ ਜੀ ਕਰਦਾ ਪੜ੍ਹਨ ਨੂੰ। ਬੇਟਾ ਬੱਚਾ ਕਹੇ ਮੈਂ ਨਹੀਂ ਸਕੂਲ ਜਾਂਦਾ, ਤੁਸੀਂ ਉਹਨੂੰ ਭਾਵੇਂ ਡਾਂਟ ਮਾਰ ਕੇ ਭਾਵੇਂ ਗੁੱਸੇ ਹੋ ਕੇ ਭੇਜੋਗੇ ਕਿ ਨਹੀਂ ਭੇਜੋਗੇ? ਆਪਾਂ ਬੈਠਣਾ। ਹੁਣ ਜਦੋਂ ਆਪਾਂ ਬੈਠਦੇ ਹਾਂ ਬੇਟਾ, ਕਿਉਂਕਿ ਇੰਨੀਆਂ ਪਰੇਸ਼ਾਨੀਆਂ ਇੰਨੀਆਂ ਜ਼ਿੰਮੇਵਾਰੀਆਂ, ਜਦੋਂ ਸੁਰਤ ਥੋੜੀ ਜਿਹੀ ਚੜ੍ਹਦੀ ਹੈ, ਇਹਨੂੰ ਜੇ ਥੋੜਾ ਜਿਹਾ ਵੀ ਸੁੱਖ ਮਹਿਸੂਸ ਹੋਵੇ ਨਾ ਤਾਂ ਪਹਿਲਾਂ ਨੀਂਦ ਦੀ ਤਰਫ ਚਲੇ ਜਾਂਦੀ। ਇਹ ਵੀ ਇੱਕ ਅਵਸਥਾ ਹੈ, ਔਰ ਇਹ ਨੀਂਦ ਵੀ ਤਾਂ ਹੀ ਆਊਗੀ ਜਦੋਂ ਸੁਰਤ ਚੜ੍ਹਦੀ ਹੈ। ਜੇ ਸੁਰਤ ਚੜ੍ਹਦੀ ਨਹੀਂ ਤਾਂ ਨੀਂਦ ਵੀ ਨਹੀਂ ਆਣੀ। ਸੋ ਇਸ ਕਰਕੇ ਮਤਲਬ ਹੈ ਕਿ ਸੁਰਤ ਚੜ੍ਹ ਰਹੀ ਹੈ, ਮਗਰ ਇਸ ਅਵਸਥਾ ਤੋਂ ਵੀ ਆਪਾਂ ਅੱਗੇ ਵਧਣਾ। ਜਦੋਂ ਪਤਾ ਚੱਲਦਾ ਫਿਰ ਸ਼ੁਰੂ ਕਰ ਦਿਓ, ਪਤਾ ਚੱਲਦਾ ਫਿਰ ਸ਼ੁਰੂ ਕਰ ਦਿਓ। ਆਪਾਂ ਆਪਣੇ ਆਪ ਇਸ ਅਵਸਥਾ ਤੋਂ ਉੱਤੇ ਨਿਕਲ ਜਾਵਾਂਗੇ। ਬਾਬਾ ਜੀ ਇੱਕ ਮੇਰੇ ਮਤਲਬ ਸੱਜੇ ਖੱਬੇ ਦੋਨੇ ਪਾਸੇ ਤੋਂ ਇੱਕ ਕੰਟੀਨਿਊ ਜਿਵੇਂ ਆਪਾਂ ਆਵਾਜ਼ ਕਹਿੰਦੇ ਆ ਉਹ ਆਉਂਦੀ ਹੈ ਜੀ। ਕਈ ਵਾਰ ਮਨ ਪਰਖ ਚ ਪੈ ਜਾਂਦਾ ਵੀ ਇਹ ਧੁਨ ਹੈ ਕੀ ਹੈ ਜੀ। ਪਰਖ ਨਹੀਂ ਕਰਨੀ, ਜੋ ਸੁਣਾਈ ਦਿੰਦਾ ਹੈ ਨਾ ਉਹ ਤੁਹਾਨੂੰ ਇੱਕ ਸੈਂਸ ਆਫ ਡਾਇਰੈਕਸ਼ਨ ਦੇਣ ਵਾਸਤੇ ਹੈ, ਰਸਤਾ ਦਿਖਾਉਣ ਵਾਸਤੇ ਹੈ। ਉਹਨੂੰ ਸੁਣੋ, ਠੀਕ ਹੈ ਨਾ। ਹੁਣ ਜਿੱਥੇ ਤੱਕ ਬੇਟਾ ਧੁਨ ਦਾ ਤਾਲੁਕ ਹੈ, ਧੁਨ ਤਾਂ ਸਾਰੇ ਜਿਸਮ ਵਿੱਚ ਹੈ। ਮਾਲਿਕ ਕਿਸੇ ਵੀ ਹਿੱਸੇ ਵਿੱਚੋਂ ਜੇ ਉਸ ਸ਼ਬਦ ਨੂੰ ਵਾਪਸ ਬੁਲਾ ਲੂਗਾ ਨਾ, ਉਹ ਹਿੱਸਾ ਕੰਮ ਕਰਨਾ ਬੰਦ ਹੋ ਜਾਊ ਆਪਣਾ। ਆਪਾਂ ਸਿਰਫ ਉਹਨੂੰ ਫੋਕਸ ਕਰਨਾ ਇੱਥੇ ਅੱਖਾਂ ਦੇ ਪਿੱਛੇ। ਤੁਸੀਂ ਖੱਬਾ ਸੱਜਾ ਭੁੱਲ ਜਾਓ, ਤੁਸੀਂ ਆਪਣਾ ਧਿਆਨ ਇੱਥੇ ਰੱਖ ਕੇ ਇੱਥੇ ਸੁਣਨ ਦੀ ਕੋਸ਼ਿਸ਼ ਕਰੋ। ਉਹ ਆਪਣੇ ਆਪ ਸੈਂਟਰ ਹੋਣੀ ਸ਼ੁਰੂ ਹੋ ਚੁੱਕੀ। ਇਹ ਚੀਜ਼ਾਂ ਸਿਰਫ ਸਮਝਾਉਣ ਵਾਸਤੇ ਤੁਹਾਨੂੰ ਦੱਸੀਆਂ ਗਈਆਂ ਸੀ। ਅਸੀਂ ਪਰਖਾਂ 'ਚ ਪੈ ਜਾਂਦੇ ਹਾਂ,
ਔਰ ਜਿੱਧਰ ਅਸੀਂ ਧਿਆਨ ਰੱਖਦੇ ਹਾਂ ਉਧਰੋਂ ਹੀ ਸੁਣਾਈ ਦਿੰਦੀ ਹੈ। ਸੋ ਇਸ ਕਰਕੇ ਜੇ ਆਪਾਂ ਧਿਆਨ ਇੱਥੇ ਰੱਖਾਂਗੇ ਤਾਂ ਇੱਥੋਂ ਸੁਣਾਈ ਦਿਓ। ਬਾਬਾ ਜੀ ਕਿਰਪਾ ਕਰਿਓ ਬਸ ਵੀ ਜਿਸ ਪਾਸੇ ਨੂੰ ਜਾ ਰਹੇ ਹਾਂ ਜੀ, ਤੁਸੀਂ ਭਜਨ ਸਿਮਰਨ ਕਰਾ ਰਹੇ ਹੋ, ਬਸ ਉਹ ਪੂਰਾ ਹੋ ਜਾਵੇ ਜੀ। ਬੇਟਾ ਜੇ ਆਪਾਂ ਕੋਸ਼ਿਸ਼ ਕਰਾਂਗੇ ਜ਼ਰੂਰ ਪੂਰਾ ਹੋਊਗਾ। ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਇੱਕ ਹੋਰ ਮਨ ਚ ਸ਼ੰਕਾ ਸੀਗਾ ਬਾਬਾ ਜੀ, ਮੇਰੇ ਮਾਤਾ ਜੀ ਨੇ ਤਕਰੀਬਨ ਹੋ ਗਏ 8-10 ਮਹੀਨੇ ਪਹਿਲਾਂ ਚੋਲਾ ਛੱਡਿਆ ਸੀ। ਜਦੋਂ ਚੋਲਾ ਛੱਡਿਆ ਮਾਤਾ ਜੀ ਨੇ, ਉਸ ਟਾਈਮ ਮੈਨੂੰ ਵੀ ਜਾਗ ਆ ਗਈ ਜੀ, ਤੇ ਮਨ ਨੇ ਬਲ ਬਖਸ਼ਿਆ ਜੀ, ਮੈਂ ਭਜਨ ਤੇ ਬੈਠ ਗਿਆ ਸੀ। ਤੇ ਇਹਦਾ ਮੇਨ ਟਾਈਮ ਫਾਦਰ ਸਾਹਿਬ ਨੇ ਕਿਹਾ ਵੀ ਚੋਲਾ ਛੱਡਿਆ। ਮੇਰੇ ਮਨ 'ਚ ਬੜਾ ਅਫਸੋਸ ਹੈ ਵੀ ਉਸ ਟਾਈਮ ਮੈਂ ਮਾਤਾ ਜੀ ਕੋਲ ਜਾ ਨਹੀਂ ਸਕਿਆ। ਨਹੀਂ ਬੇਟਾ, ਦੇਖੋ ਬੇਟਾ, ਮਾਲਿਕ ਇਹੋ ਜੀ ਅਵਸਥਾ ਬਣਾ ਦਿੰਦਾ ਹੈ। ਹੁਣ ਤੁਸੀਂ ਦੇਖੋ ਕਈ ਵਾਰੀ ਕੀ ਹੁੰਦਾ ਹੈ, ਜਿਹਦੇ ਨਾਲ ਜ਼ਿਆਦਾ ਮੋਹ ਜੁੜਿਆ ਹੋਵੇ ਨਾ, ਜੇ ਉਹ ਸਾਹਮਣੇ ਹੋਣ ਤਾਂ ਉਹ ਫਿਰ ਛੱਡਣਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਮਾਲਿਕ ਤੁਸੀਂ ਦੇਖੋਗੇ ਕਿ ਭਾਵੇਂ ਹਸਪੀਟਲ ਵਿੱਚ ਕੋਈ ਸਰਾਣੇ ਬੈਠਿਆ ਹੋਵੇ, ਔਰ ਜਦੋਂ ਚੋਲਾ ਛੱਡਣ ਦਾ ਵਕਤ ਆਵੇ ਉਹਨੂੰ ਕੋਈ ਆਵਾਜ਼ ਮਾਰ ਲੈਂਦਾ ਹੈ ਜਾਂ ਡਾਕਟਰ ਬੁਲਾ ਲੈਂਦਾ ਹੈ, ਉਸ ਵਕਤ ਉਹ ਕਮਰੇ 'ਚ 2 ਮਿੰਟ ਵੀ ਬਾਹਰ ਜਾਂਦਾ ਹੈਗਾ, ਪਿੱਛੋਂ ਵਾਕਿਆ ਹੋ ਜਾਂਦਾ ਹੈ। ਸੋ ਬੇਟਾ ਮਾਲਿਕ ਜੋ ਵੀ ਕਰਦਾ ਆਪਣੇ ਭਲੇ ਵਾਸਤੇ ਕਰਦਾ। ਆਪਾਂ ਨਹੀਂ ਇਹਨਾਂ ਸੋਚਾਂ ਵਿੱਚ ਪੈਣਾ। ਆਉਣ ਦਾ ਜਾਣ ਦਾ ਵਕਤ ਉਹਨੇ ਲਿਖਿਆ ਹੋਇਆ, ਕਿਵੇਂ ਲੈ ਕੇ ਜਾਣਾ ਹੈ ਇਹ ਉਹਦੀ ਮੌਜ ਹੈ। ਸੋ ਆਪਾਂ ਤਾਂ ਉਹਦੇ ਭਾਣੇ 'ਚ ਰਹਿਣਾ, ਹੁਕਮ ਵਿੱਚ ਰਹਿਣਾ। ਜੋ ਤਿਸ ਭਾਵੇ ਨਾਨਕਾ ਸਾਈ ਗੱਲ 'ਚ। ਬਸ ਦਇਆ ਮਿਹਰ ਬਣਾਏ ਰੱਖੇ ਬਾਬਾ ਜੀ ਸਾਰੇ ਪਰਿਵਾਰ ਤੇ ਜੀ। ਸਵਾਮੀ ਬਾਬਾ ਜੀ ਥੈਂਕ ਯੂ ਸੋ ਮਚ, ਤੁਸੀਂ ਮੈਨੂੰ ਇਹ ਮੌਕਾ ਦਿੱਤਾ। ਹਰ ਦਿਨ ਐਵੇਂ ਦਾ ਚੜੇ ਤੇ ਤੁਸੀਂ ਹਰ ਵਾਰ ਮੈਨੂੰ ਪਹਿਲੇ ਨੰਬਰ ਤੇ ਰੱਖਿਆ, ਤੇ ਅੱਜ ਵੀ ਮੈਂ ਪਹਿਲੀ ਵਾਰੀ ਪਰਚੀ ਪਾਈ ਤੇ ਮੇਰੀ ਪਹਿਲੇ ਨੰਬਰ ਤੇ ਪਰਚੀ ਨਿਕਲ ਆਈ। ਥੈਂਕ ਯੂ ਸੋ ਮਚ ਬਾਬਾ ਜੀ। ਤੇ ਮੈਂ ਇਹ ਚਾਹੁੰਦੀ ਹਾਂ ਵੀ ਤੁਹਾਡੇ ਵੀ ਬੀਬੇ ਬੱਚਿਆਂ ਦੇ ਵਿੱਚ ਮੇਰਾ ਪਹਿਲੇ ਨੰਬਰ ਤੇ ਨਾਮ ਆਵੇ। ਤੁਸੀਂ ਭਜਨ ਸਿਮਰਨ ਕਰਨ ਦੀ ਕਿਰਪਾ ਬਖਸ਼ਿਓ ਤੇ ਤੁਸੀਂ ਨਾਮਦਾਨ ਦੀ ਬਖਸ਼ਿਸ਼ ਕੀਤੀ। ਥੈਂਕ ਯੂ ਸੋ ਮਚ ਬਾਬਾ ਜੀ। ਤੇ ਬਾਬਾ ਜੀ ਕਦੇ ਕਦੇ ਇਹ ਹੁੰਦਾ ਹੈ ਜਦੋਂ ਭਜਨ ਸਿਮਰਨ ਦੇ ਬੈਠਦੇ ਆ ਤੇ ਉਦੋਂ ਤਾਂ ਕੁਛ ਨਹੀਂ ਮਹਿਸੂਸ ਹੁੰਦਾ, ਪਰ ਕਈ ਵਾਰੀ ਸੁਪਨਿਆਂ ਦੇ ਵਿੱਚ ਬਹੁਤ ਡਰ ਲੱਗਦਾ ਹੈ। ਬੇਟਾ ਪਹਿਲੀ ਗੱਲ ਤਾਂ ਨਾ ਮੈਨੂੰ ਬਾਰ-ਬਾਰ ਬੇਨਤੀ ਕਰਨੀ ਪੈਂਦੀ ਹੈ ਕਿ ਦੇਖੋ ਜਿਹੜਾ ਆਪਾਂ ਸ਼ੁਕਰੀਆ ਕਰਨਾ ਉਹ ਲਫ਼ਜ਼ਾਂ ਦੇ ਨਾਲ ਨਹੀਂ ਕਰਨਾ, ਆਪਣੀ ਕਰਨੀ ਦੇ ਨਾਲ ਕਰਨਾ ਬੇਟਾ। ਲਫ਼ਜ਼ਾਂ ਦੇ ਨਾਲ ਲਫ਼ਜ਼ ਮਿਲਣਗੇ, ਆਪਾਂ ਲਫ਼ਜ਼ਾਂ ਦੀ ਕਾਰਵਾਈ ਨਹੀਂ ਪਾਣੀ। ਆਪਾਂ ਇਹਨਾਂ ਝੂਠੀਆਂ ਤਸੱਲੀਆਂ 'ਚ ਪੈ ਜਾਂਦੇ ਆ ਕਿ ਜੇ ਆਪਾਂ ਖੜਾ ਹੋ ਕੇ ਸ਼ੁਕਰੀਆ ਕਰਾਂਗੇ ਜਾਂ ਸਾਨੂੰ ਕੁਝ ਬਿਆਨ ਕਰਨ ਦੀ ਲੋੜ ਹੈ, ਕਿਸੇ ਚੀਜ਼ ਦੀ ਲੋੜ ਨਹੀਂ ਬੇਟਾ। ਇਹ ਜਿਹੜਾ ਪਿਆਰ ਹੈ ਨਾ, ਜਿਹੜਾ ਸ਼ੁਕਰ ਹੈ, ਇਹ ਤੁਹਾਡੀ ਕਰਨੀ ਵਿੱਚੋਂ ਝਲਕਣਾ ਚਾਹੀਦਾ ਹੈ। ਔਰ ਜਦੋਂ ਕਰਨੀ ਵਿੱਚੋਂ ਝਲਕੂਗਾ ਸਾਨੂੰ ਲਫ਼ਜ਼ਾਂ ਦਾ ਸਹਾਰਾ ਹੀ ਨਹੀਂ, ਉਹਦੀ ਲੋੜ ਨਹੀਂ ਪੈਣੀ। ਜਿੱਥੇ ਤੱਕ ਬੇਟਾ ਸੁਪਨਿਆਂ ਦੀ ਗੱਲ ਹੈ, ਬੇਟਾ ਚੰਗੇ ਵੀ ਆਣਗੇ ਮਾੜੇ ਵੀ ਆਣਗੇ। ਸੁਪਨਿਆਂ ਦਾ ਕੋਈ ਸੱਚ ਨਹੀਂ ਹੁੰਦਾ। ਸੁਪਨੇ ਦਾ ਸਿਰਫ ਸਾਨੂੰ ਅਹਿਸਾਸ ਦਿਲਾਉਣ ਵਾਸਤੇ ਹੈ ਕਿ ਸਾਡੇ ਜਿਹੜੀ ਮਨ ਦੀ ਅੰਦਰਲੀ ਅਵਸਥਾ ਹੈ ਉਹ ਕਿਹੋ ਜਿਹੀ ਹੈ। ਠੀਕ ਹੈ ਨਾ। ਹੁਣ ਜਿਵੇਂ ਘਰ ਹੈਗਾ, ਘਰ ਨੂੰ ਤਾਂ ਸਜਾ ਕੇ ਰੱਖਦੇ ਆ, ਮਗਰ ਘਰ 'ਚ ਇੱਕ ਸਟੋਰ ਹੁੰਦਾ ਹੈ। ਸਟੋਰ ਵਿੱਚ ਜਿਹੜੀ ਚੀਜ਼ ਨਹੀਂ ਚਾਹੀਦੀ ਆਪਾਂ ਸਟੋਰ ਵਿੱਚ ਸੁੱਟ ਦਿੰਦੇ ਹਾਂ। ਸਟੋਰ ਉੱਤੇ ਨੀਚੇ ਪਿਆ ਹੁੰਦਾ, ਉਹਨੂੰ ਸਜਾ ਕੇ ਨਹੀਂ ਕੋਈ ਰੱਖਦਾ ਸਟੋਰ ਨੂੰ। ਉਸੇ ਤਰ੍ਹਾਂ ਬੇਟਾ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੈ ਉਹ ਸਟੋਰ ਚੋਂ ਕੱਢ ਕੇ ਇਸਤੇਮਾਲ ਕਰਕੇ ਵਾਪਸ ਰੱਖਦੇ। ਸੋ ਜਿਹੜਾ ਸਾਡੇ ਮਨ ਦਾ ਸਟੋਰ ਹੈ ਨਾ, ਉਹਦੇ ਵਿੱਚ ਕੀ ਕੁਛ ਪਿਆ ਹੋਇਆ ਉਹ ਸਾਨੂੰ ਅਹਿਸਾਸ ਦਿਲਾਉਣ ਵਾਸਤੇ ਇਹ ਸੁਪਨੇ ਆਉਂਦੇ ਆ। ਉਹਨਾਂ ਦਾ ਅਸਰ ਇੰਨਾ ਹੀ ਹੋਣਾ ਚਾਹੀਦਾ, ਚੰਗਾ ਸੁਪਨਾ ਚੰਗਾ, ਮਾੜਾ ਮਾੜਾ ਹੈਗਾ, ਕਿ ਸਾਡੇ ਮਨ ਦੀ ਅਵਸਥਾ ਦੀ ਗਹਿਰਾਈ ਵਿੱਚ ਕੀ ਹੈ। ਜੇ ਸਾਨੂੰ ਚੰਗੇ ਸੁਪਨੇ ਆਉਂਦੇ ਆ ਇਹਦਾ ਮਤਲਬ ਸਾਰੀ ਪੋਜ਼ਿਟਿਵਿਟੀ ਹੈ। ਜੇ ਗੰਦੇ ਆਉਂਦੇ ਆ ਤਾਂ ਮਤਲਬ ਸਾਡਾ ਅੰਦਰ ਵੀ ਨੈਗੇਟਿਵਿਟੀ ਨਾਲ ਭਰਿਆ ਹੋਇਆ, ਸਾਨੂੰ ਹੋਰ ਮਿਹਨਤ ਕਰਨ ਦੀ ਲੋੜ ਹੈ ਬੇਟਾ। ਮਗਰ ਇਹ ਸੋਚਣਾ ਕਿ ਜੀ ਆਹ ਸੁਪਨਾ ਆ ਗਿਆ ਹੁਣ ਕੀ ਹੋਊਗਾ, ਕੁਛ ਨਹੀਂ ਹੋਣ ਲੱਗਾ। ਪਰ ਬਾਬਾ ਜੀ ਬਹੁਤ ਵਾਰ ਐਵੇਂ ਹੁੰਦਾ ਹੈ ਕਿ ਜਦੋਂ ਉਹ ਸੁਪਨੇ ਮਤਲਬ ਬਹੁਤ ਵਾਰ ਉਹ ਸੱਚ ਹੋ ਜਾਂਦੇ ਆ ਤੇ ਫਿਰ ਉਸ ਚੀਜ਼ ਨਾਲ ਮਤਲਬ ਬੇਟਾ ਮਨ ਸਾਰਾ ਮਨ ਦਾ ਖੇਲ ਹੈ ਬੇਟਾ। ਮਨ ਤੁਹਾਨੂੰ ਪ੍ਰਭਾਵਿਤ ਕਰ ਸਕਦਾ ਹੈ। ਮਨ ਇਹਨਾਂ ਚੀਜ਼ਾਂ ਨੂੰ ਪ੍ਰੋਜੈਕਟ ਕਰਕੇ ਤੁਹਾਡਾ ਵਿਸ਼ਵਾਸ ਹਾਸਿਲ ਕਰਕੇ ਨਾ ਫਿਰ ਇਹੋ ਜਿਹੀ ਅਵਸਥਾ ਵਿੱਚ ਲੈ ਜਾਊਗਾ ਜਿੱਥੇ ਪਛਤਾਵਾ ਹੀ ਪਛਤਾਵਾ। ਇਹਨਾਂ ਚੀਜ਼ਾਂ ਦੇ ਮਗਰ ਨਾ ਲੱਗੋ, ਇਹਨਾਂ ਦੀ ਪਰਖ ਵਿੱਚ ਨਾ ਲੱਗੋ।
ਬਾਬਾ ਜੀ ਭਜਨ ਸਿਮਰਨ ਕਰਨ ਦੀ ਤਾਕਤ ਬਖਸ਼ਣਾ ਤਾਂ ਕਿ ਵੱਧ ਤੋਂ ਵੱਧ ਟਾਈਮ ਲੱਗ ਸਕੇ। ਤੁਸੀਂ ਜਿੱਦਾਂ ਦੱਸਿਆ ਸੀ ਕਿ ਜਿਹੜੇ 2.5 ਘੰਟੇ ਆ ਉਹ ਤਾਂ ਜਸਟ ਸ਼ੁਰੂਆਤ ਵਾਸਤੇ ਹੁੰਦੇ ਹੈ ਕਿ ਆਪਾਂ ਵੱਧ ਤੋਂ ਵੱਧ ਅੱਗੇ ਜਾਣਾ ਹੈ, ਤਾਂ ਉਸ ਅਵਸਥਾ ਵਿੱਚ ਲੈ ਕੇ ਜਾਇਓ। ਤੁਸੀਂ ਆਪ ਜਾਣਾ ਜਿੱਥੇ ਜਾਣਾ ਹੈ। ਇਹ ਸਾਰਾ ਕੁਝ ਬਾਬੇ ਦੇ ਉੱਤੇ ਪਾ ਦਿੰਦੇ ਹੋ। ਮੈਂ ਹੁਣੇ ਤੁਹਾਨੂੰ ਬੇਨਤੀ ਕਰਕੇ ਹਟਿਆ, ਲਫ਼ਜ਼ਾਂ ਦੇ ਦਾਇਰੇ ਵਿੱਚ ਨਾ ਪਾਓ। ਤੁਹਾਨੂੰ ਆਪਣੀ ਕਰਨੀ ਦਾ ਮਿਲੂਗਾ ਬੇਟਾ, ਜੋ ਤੁਸੀਂ ਕਰੋਗੇ ਉਹਦਾ ਫਲ ਮਿਲੂਗਾ। ਇੱਥੇ ਅਰਦਾਸਾਂ ਕਰਕੇ ਨਹੀਂ ਮਿਲਣ ਲੱਗਿਆ। ਦੇਖੋ ਗੁਰੂ ਦੇ ਕੋਲੇ ਕਿਉਂ ਜਾਂਦੇ ਆ? ਗੁਰੂ ਦਾ ਮਕਸਦ ਇਹ ਨਹੀਂ ਕਿ ਇੱਕ ਭਰਮ 'ਚ ਸਾਨੂੰ ਦੂਜੇ ਭਰਮ 'ਚ ਬਿਠਾ ਦੇ। ਮੇਰੇ ਵਾਸਤੇ ਤਾਂ ਬਹੁਤ ਆਸਾਨ ਹੈ, ਮੈਂ ਕਹਿ ਦਿਆਂ ਜੀ ਫਿਕਰ ਨਾ ਕਰੋ, ਸਾਰਾ ਕੁਝ ਠੀਕ ਹੋ ਜਾਊਗਾ। ਜੇ ਨਾ ਹੋਇਆ ਕਿਹਨੂੰ ਫੜੋਗੇ ਤੁਸੀਂ? ਇਸ ਕਰਕੇ ਬੇਟਾ ਸੱਚ ਇਹੀ ਹੈ। ਹੁਣ ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਮੇਰੀ ਰੋਟੀ ਖਾਣ ਦੇ ਨਾਲ ਤੁਹਾਨੂੰ ਤਾਕਤ ਮਿਲੂਗੀ? ਤੁਹਾਨੂੰ ਖੁਦ ਖਾਣੀ ਪਊਗੀ ਨਾ। ਉਸੇ ਤਰ੍ਹਾਂ ਬੇਟਾ ਜਿੰਨਾ ਚਿਰ ਤੁਸੀਂ ਭਜਨ ਸਿਮਰਨ ਨਹੀਂ ਕਰੋਗੇ, ਇਹ ਸਾਡੇ ਮਨ ਵਿੱਚ ਇਹ ਪਤਾ ਨਹੀਂ ਕਿਹੜਾ ਭਰਮ ਪੈ ਗਿਆ ਹੈ ਕਿ ਜੀ ਜੇ ਕੋਈ ਆਸ਼ੀਰਵਾਦ ਦੇ ਦੂਗਾ ਜਾਂ ਸਿਰ ਦੇ ਉੱਤੇ ਹੱਥ ਰੱਖ ਦੂਗਾ ਜਾਂ ਆਹ ਕਰ ਦੂਗਾ ਉਹ ਕਰ ਦੂਗਾ, ਢਿੱਲਾ ਨਹੀਂ ਹੋਣ ਲੱਗਾ। ਹੋਊਗਾ ਜਦੋਂ ਭਜਨ ਸਿਮਰਨ ਕਰੋਗੇ, ਮਾਲਕ ਦੇ ਭਾਣੇ ਵਿੱਚ ਰਹੋਗੇ, ਉਹਦੇ ਨਾਲ ਰਿਸ਼ਤਾ ਜੋੜੋਗੇ। ਬਾਬਾ ਜੀ ਇਹ ਤਾਂ ਨਹੀਂ ਪਤਾ ਕਿ ਇਹ ਕਿੰਨਵਾਂ ਜਨਮ ਹੈ, ਬਟ ਇਹ ਜ਼ਰੂਰ ਚਾਹੁੰਦੀ ਹੈ ਕਿ ਇਹ ਆਖਰੀ ਹੋਵੇ। ਗੁੱਡ, ਹੁਣ ਆਪਾਂ ਮਿਹਨਤ ਕਰੀਏ ਬੇਟਾ, ਇਹਦਾ ਫਾਇਦਾ ਉਠਾਈਏ। ਠੀਕ ਹੈ ਬਾਬਾ ਜੀ, ਆਪਣੀ ਦਇਆ ਮੇਰ ਬਣਾਈ ਰੱਖਿਓ। ਬਾਬਾ ਜੀ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਬਾਬਾ ਜੀ ਅਸੀਂ ਕੋਈ ਮੰਨਤ ਮੰਗ ਲੈਂਦੇ ਆ, ਉਹ ਪੂਰੀ ਵੀ ਹੋ ਜਾਂਦੀ ਪਰ ਸਾਨੂੰ ਯਾਦ ਨਹੀਂ ਰਹਿੰਦੀ। ਉਹਦਾ ਸਾਡੀ ਲਾਈਫ ਦੇ ਉੱਪਰ ਕੀ ਅਸਰ ਪੈਂਦਾ ਹੈ? ਮੈਨੂੰ ਨਹੀਂ ਪਤਾ ਬੇਟਾ ਮੰਨਤਾਂ ਕੀ ਹੁੰਦੀਆਂ। ਦੇਖੋ ਜੋ ਕਿਸਮਤ ਲੈ ਕੇ ਆਏ ਹੋ ਉਹ ਤਾਂ ਹੋਣਾ ਹੀ ਹੋਣਾ। ਭਾਵੇਂ ਤੁਸੀਂ ਮੰਨਤ ਮੰਨੋ ਨਾ ਮੰਨੋ, ਜੋ ਮਾਲਕ ਨੇ ਦੇਣਾ ਉਹਨੂੰ ਬਹਾਨੇ ਨਹੀਂ ਚਾਹੀਦੇ, ਉਹਨੂੰ ਤੁਹਾਡੀਆਂ ਮੰਨਤਾਂ ਨਹੀਂ ਚਾਹੀਦੀਆਂ। ਜੋ ਉਹਨੇ ਦੇਣਾ ਉਹ ਤਾਂ ਦੇਣਾ ਹੀ। ਠੀਕ ਹੈ, ਇਹ ਇਨਸਾਨ ਨੇ ਆਪਣੇ ਚੋਚਲੇ ਬਣਾ ਲਏ ਹੈਗੇ ਆ ਕਿ ਜੀ ਜੇ ਆਹ ਕਰੋਗੇ ਤਾਂ ਆਹ ਹੋ ਜਾਊਗਾ, ਆਹ ਕਰੋਗੇ ਤਾਂ ਆਹ ਹੋ ਜਾਊਗਾ। ਮੈਨੂੰ ਤਾਂ ਪਤਾ ਨਹੀਂ ਇਹਨਾਂ ਚੀਜ਼ਾਂ ਦਾ। ਮੈਨੂੰ ਤਾਂ ਇੰਨਾ ਹੀ ਪਤਾ ਹੈਗਾ ਕਿ ਆਪਾਂ ਉਹਦੇ ਭਾਣੇ 'ਚ ਰਹਿਣਾ ਹੈਗਾ, ਉਹਦੇ ਰਜ਼ਾ ਵਿੱਚ ਰਹਿਣਾ ਹੈ। ਔਰ ਜੋ ਉਹ ਦਿੰਦਾ ਉਹ ਚੰਗਾ ਹੀ ਦਿੰਦਾ, ਮਾੜਾ ਨਹੀਂ ਦਿੰਦਾ। ਹੁਣ ਜੇ ਮੈਂ ਕੋਈ ਖਾਸ ਮੰਗ ਰੱਖਦਾ ਉਹਦੇ ਸਾਹਮਣੇ, ਇਹਦਾ ਮਤਲਬ ਬੇਟਾ ਇਹੀ ਹੋਇਆ ਕਿ ਜੋ ਮਾਲਿਕ ਨੇ ਦਿੱਤਾ ਉਹ ਮੈਨੂੰ ਮਨਜ਼ੂਰ ਨਹੀਂਗਾ। ਕਿ ਉਹ ਬਿਹਤਰ ਜਾਣਦਾ ਕਿ ਮੈਂ ਬਿਹਤਰ ਜਾਣਦਾ? ਬੇਟਾ ਜਦੋਂ ਤੋਂ ਇਨਸਾਨ ਸ੍ਰਿਸ਼ਟੀ ਵਿੱਚ ਆਇਆ, ਉਹਨੇ ਆਪਣੀ ਚਾਹਤ ਜ਼ਿਆਦਾ ਅਹਿਮ ਰੱਖੀ। ਗਲਤ ਚੀਜ਼ਾਂ ਮੰਗ ਕੇ ਬੈਠ ਗਏ, ਇਸੇ ਕਰਕੇ ਕਰਮ ਖਾਨ ਵਿੱਚ ਫਸੇ ਹੋਏ। ਚਾਹੀਦਾ ਤਾਂ ਇਹ ਹੈ ਕਿ ਉਹਦੇ ਭਾਣੇ 'ਚ ਰਹੀਏ ਬੇਟਾ। ਜੇ ਭਾਣੇ 'ਚ ਰਵਾਂਗੇ ਉਹਦੀ ਜ਼ਿੰਮੇਵਾਰੀ ਹੈ, ਆਪਣੀ ਮੰਗ ਅੱਗੇ ਰੱਖਾਂਗੇ ਤਾਂ ਸਾਡੀ ਜ਼ਿੰਮੇਵਾਰੀ। ਬਾਬਾ ਜੀ ਬੇਟੀਆਂ ਮੇਰੀਆਂ ਬਹੁਤ ਪਰੇਸ਼ਾਨ ਹੈ, ਉਹਨਾਂ ਪਰ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣਾ, ਉਹਨਾਂ ਨੂੰ ਸਿਮਰਨ ਕਰਨ ਦੀ ਔਰ ਆਪਣੇ ਨਾਲ ਜੁੜੇ ਰਹਿਣ ਦੀ ਤਾਕਤ ਬਖਸ਼ਣਾ। ਬੇਟੀਆਂ ਦੇ ਉੱਤੇ ਤਾਂ ਕਿਰਪਾ ਹੀ ਕਿਰਪਾ। ਪਿਛਲੇ 3 ਸਾਲ ਤੋਂ ਮੁੰਡਿਆਂ ਨੂੰ ਖਿੱਚ ਕੇ ਰੱਖਣਾ ਚਾਹੀਦਾ। ਪਿਛਲੇ 3 ਸਾਲ ਤੋਂ ਬਾਬਾ ਜੀ ਕੁੜੀਆਂ ਮੇਰੀਆਂ ਬਹੁਤ ਪਰੇਸ਼ਾਨ ਹੈ। ਇੱਕ ਦੇ ਵਿਆਹ ਕੀਤਾ ਸੀਗਾ, ਉਹ ਬੰਦੇ ਠੀਕ ਨਹੀਂ ਦਿਖਦੇ। ਕੋਈ ਬੇਟਾ ਜਿੱਥੇ ਅੰਜਲ ਲਿਖਿਆ ਹੋਇਆ ਆਪਣੇ ਆਪ ਸਿਮਰਨ ਕਰਨ ਦੀ ਸ਼ਕਤੀ ਬਖਸ਼ਣਾ ਬਾਬਾ ਜੀ। ਬਾਬਾ ਜੀ ਇਹ ਸਰੀਰ ਨੂੰ ਇੰਨੇ ਰੋਗ ਕਿਉਂ ਲੱਗਦੇ? ਬਿਮਾਰੀਆਂ ਬਹੁਤ ਆ ਰਹੀਆਂ ਇਸ ਟਾਈਮ। ਬੇਟਾ ਕਰਮਾਂ ਦਾ ਹਿਸਾਬ ਕਿਤਾਬ ਹੈ, ਕਿਹਨੂੰ ਨਹੀਂ ਲੱਗਦਾ? ਠੀਕ ਹੈ ਨਾ। ਹੁਣ ਆਪਾਂ ਬੇਟਾ ਉਹਦਾ ਹੁਕਮ ਮੰਨ ਕੇ ਚੱਲਾਂਗੇ, ਹਰੇਕ ਚੀਜ਼ ਵਿੱਚੋਂ ਹਿੰਮਤ ਦੇ ਨਾਲ ਗੁਜ਼ਰ ਜਾਵਾਂਗੇ ਬੇਟਾ। ਸਿਰ ਫੜ ਕੇ ਬਹਿ ਜਾਾਂਗੇ, ਉਹ ਉਹਨਾਂ ਹੋਰ ਬੋਝ ਸਾਡੇ ਉੱਤੇ ਪੈ ਜਾਊਗਾ ਬੇਟਾ। ਕੌਣ ਹੈ ਜਿਹਨੂੰ ਕਦੇ ਬਿਮਾਰੀ ਨਹੀਂ ਆਈ? ਜੇ ਆਪਾਂ ਬੇਟਾ ਹਿੰਮਤ ਰੱਖਾਂਗੇ, ਪੋਜ਼ਿਟਿਵ ਰਵਾਂਗੇ, ਸਰੀਰ ਵਿੱਚ ਤਾਕਤ ਹੈ ਕਿ ਹਰੇਕ ਚੀਜ਼ ਚੋਂ ਨਿਕਲ ਸਕਦਾ ਹੈ। ਮਗਰ ਜੇ ਮੈਂ ਸਿਰ ਫੜ ਕੇ ਬਹਿ ਜਾਊਂਗਾ ਤੇ ਸਗੋਂ ਮੇਰੇ ਤੋਂ ਕਦਮ ਹੀ ਨਹੀਂ ਚੁੱਕ ਰਿਹਾ ਜਾ। ਹਿੰਮਤ ਨਹੀਂ ਛੱਡਣੀ। ਇਹਨੂੰ ਸੋਚੋ ਕਿ ਚਲੋ ਮਾਲਿਕ ਸਾਨੂੰ ਹਲਕਾ ਕਰ ਰਿਹਾ, ਜਿਹੜੇ ਇੱਕ ਪੁਰਾਣੇ ਕਰਮ ਹੈ ਸਾਡੇ ਖਤਮ ਕਰ। ਤੇ ਬਾਬਾ ਜੀ ਜਦੋਂ ਆਤਮਾ ਪਰਮਾਤਮਾ ਦੀ ਅੰਸ਼ ਹੈ, ਫਿਰ ਇੰਨਾ ਘੋਲ ਕਿਉਂ ਕਰਨਾ ਪੈਂਦਾ ਮਿਲਣ ਲਈ? ਬੇਟਾ ਦੇਖੋ ਮਿਲਾਪ ਤਾਂ ਹੋਵੇ ਜੇ ਵਿਛੋੜਾ ਹੋਵੇ। ਹੁਣ ਜਿਹੜੀ ਸੂਰਜ ਦੀ ਕਿਰਨ ਹੈ ਉਹ ਸੂਰਜ ਦਾ ਹਿੱਸਾ ਹੈ, ਮਗਰ ਜਿੰਨਾ ਚਿਰ ਉਹ ਆਪਣੇ ਆਪ ਨੂੰ ਕਿਰਨ ਸਮਝਦੀ ਹੈ, ਉਹ ਸੋਚਦੀ ਹੈ ਮੈਂ ਸੂਰਜ ਤੋਂ ਅਲੱਗ ਹੈ। ਮਗਰ ਸੂਰਜ ਤੋਂ ਬਗੈਰ ਕੀ ਕਿਰਨ ਜ਼ਿੰਦਾ ਰਹਿ ਸਕਦੀ ਹੈ ਬੇਟਾ? ਸੋ ਇਹ ਜਿਹੜਾ ਜਿਸਮ ਹੈ ਬੇਟਾ, ਇਹ ਜਿਸਮ ਕਰਕੇ ਅਸੀਂ ਸੋਚਦੇ ਹਾਂ ਕਿ ਅਸੀਂ ਮਾਲਿਕ ਤੋਂ ਅਲੱਗ ਹੈ।
ਬਾਣੀ ਚ ਆਪਾਂ ਪੜ੍ਹਦੇ ਹਾਂ ਨਾ, ਆਤਮ ਮੇ ਰਾਮ, ਰਾਮ ਮੇ ਆਤਮ, ਚੀਨਸ ਪਰ ਵਿਚਾਰ। ਆਤਮਾ ਵਿੱਚ ਪਰਮਾਤਮਾ ਹੈ, ਪਰਮਾਤਮਾ ਵਿੱਚ ਆਤਮਾ ਹੈ, ਮਗਰ ਇਸ ਭੇਦ ਨੂੰ ਕੋਈ ਪਹਿਚਾਨ ਨਹੀਂ ਪਾਇਆ। ਸੋ ਪਰਮਾਰਥ ਬੇਟਾ ਸਿਰਫ ਪਹਿਚਾਨ ਹੈ, ਕਿਤੇ ਪਹੁੰਚਣ ਦੀ, ਕਿਤੇ ਜਾਣ ਦੀ ਲੋੜ ਨਹੀਂ ਗੀ। ਸਿਰਫ ਅੰਤਰਮੁਖ ਹੋ ਕੇ ਆਪਾਂ ਪਹਿਚਾਨ ਕਰਨੀ ਹੈ ਕਿ ਸਾਡਾ ਅਸਲ ਕੀ ਹੈ। ਰਾਧਾ ਸਾਈਂ ਬਾਬਾ ਜੀ। ਬਾਬਾ ਜੀ ਆਪ ਜੀ ਦੀ ਬਹੁਤ ਦੇਰ ਦਇਆ ਮਿਹਰ ਹੈ ਜੀ। ਸ਼ੁਕਰੀਆ ਬਾਬਾ ਜੀ, ਬਹੁਤ ਵਧੀਆ ਪਰਿਵਾਰ ਦਿੱਤਾ ਹੈ ਜੀ। ਮੇਰੇ ਮੰਮੀ ਜੀ ਵੀ ਆਏ ਹੋਏ ਨੇ, ਉਹਨਾਂ ਤੇ ਵੀ ਖਾਸ ਕਿਰਪਾ ਬਣਾ ਕੇ ਰੱਖਿਓ ਜੀ। ਬਾਬਾ ਜੀ ਆਪ ਜੀ ਦੀ ਦਇਆ ਮੇਰੇ ਨਾਲ ਜਿਸ ਤਰ੍ਹਾਂ ਇੰਗਲੈਂਡ ਵਿੱਚ ਮੇਰਾ ਰਿਸ਼ਤਾ ਤੈਅ ਹੋਇਆ ਹੈ ਜੀ, ਬਾਬਾ ਜੀ ਕਿ ਇਹ ਕੁਝ ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਹੈ, ਜਿਸ ਕਰਕੇ ਜੀਵ ਨੂੰ ਇੱਕ ਮੁਲਕ ਤੋਂ ਦੂਜੇ ਮੁਲਕ ਜਾਣਾ ਪੈਂਦਾ ਹੈ ਜੀ। ਇਹ ਚਾਹ ਹੈ ਤੁਹਾਡੇ ਸਾਰਿਆਂ ਦਾ। ਹਾਂ, ਜਿੰਨੀ ਮਿਹਨਤ ਉੱਥੇ ਜਾ ਕੇ ਕਰਨੀ ਪੈਂਦੀ ਹੈ ਨਾ, ਇਹ ਉੱਥੇ ਜਾ ਕੇ ਹੀ ਪਤਾ ਚੱਲੂ। ਹਾਂ, ਇੱਥੇ ਤਾਂ ਪੱਕੀਆਂ ਪਕਾਈਆਂ ਮਿਲਦੀਆਂ ਸਾਰਿਆਂ ਨੂੰ। ਹਾਂ, ਉੱਥੇ ਮੀਆਂ ਬੀਬੀ ਨੂੰ ਦੋਨੋਂ ਨੂੰ ਕੰਮ ਕਰਨਾ ਪਊਗਾ। ਇਹ ਨਹੀਂਗਾ ਕਿ ਤੂੰ ਬਹਿ ਕੇ ਰੋਟੀ ਖਾਏਂਗਾ, ਉਹ ਨਾਲ ਤੈਨੂੰ ਰੋਟੀ ਪਕਾਣੀ ਪਊ। ਬਾਬਾ ਜੀ ਤੁਹਾਡੇ ਤੇ ਹੀ ਰੱਖਿਆ ਹੋਇਆ ਸੀ ਸਾਰਾ ਕੰਮ ਇਹ। ਬਾਬਾ ਜੀ ਜਿਸ ਤਰ੍ਹਾਂ ਤੁਸੀਂ ਮਨ ਸੇਵਾ ਵਿੱਚ ਦਰਸ਼ਨ ਦਿੰਦੇ ਹੋ ਸੰਗਤ ਨੂੰ, ਜਿਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਈ ਵਾਰ ਆਪ ਜੀ ਦੇ ਮੁਖੜੇ ਤੋਂ ਨੂਰੀ ਕਿਰਨਾਂ ਬਰਸ ਰਹੀਆਂ ਹੁਣ। ਬਾਬਾ ਜੀ ਬੇਟਾ ਇਹ ਤਾਂ ਹਰੇਕ ਦਾ ਆਪਣਾ ਆਪਣਾ ਪਿਆਰ ਹੈਗਾ, ਦਿਲ ਦੀ ਗੱਲ ਹੈ ਬੇਟਾ। ਜੋ ਚੰਗੀ ਤਰ੍ਹਾਂ ਸੇਵਾ ਕਰ ਰਿਹਾ, ਚੰਗੀ ਤਰ੍ਹਾਂ ਜ਼ਿੰਦਗੀ ਨਿਭਾ ਰਿਹਾ ਹੈ, ਉਹਨੂੰ ਸਭ ਕੁਝ ਚੰਗਾ ਦਿਖਾਈ ਦਿੰਦਾ ਹੈ। ਜੋ ਗਲਤ ਕੰਮ ਦਿਖਦਾ ਹੈ ਉਹਨੂੰ ਗੁੱਸਾ ਦਿਖਾਈ ਦਿੰਦਾ ਹੈਗਾ। ਪੂਰੇ ਸਤਿਗੁਰੂ ਦੀ ਸਿਫਤ ਵਿੱਚ ਬਾਬਾ ਜੀ ਲਫ਼ਜ਼ ਬਹੁਤ ਥੋੜੇ ਹਨ ਜੀ। ਤੁਮ ਸਲਾਮਤ ਰਹੋ 1000 ਬਰਸ, ਹਰ ਬਰਸ ਕੇ ਦਿਨ ਹੋ 50,000। ਬਾਬਾ ਜੀ ਜਦੋਂ ਤੁਸੀਂ ਦਰਾਹੇ ਸੈਂਟਰ 'ਚ ਆਏ ਸੀ, ਉਦੋਂ ਨਾ ਮੈਂ ਉੱਥੇ ਨਹੀਂ ਸੀਗੀ, ਮੈਨੂੰ ਤੁਹਾਡੇ ਦਰਸ਼ਨ ਨਹੀਂ ਹੋਏ, ਪਰ ਮੇਰੇ ਮਨ 'ਚ ਬਹੁਤ ਦੁੱਖ ਲੱਗਿਆ ਸੀ, ਮੈਨੂੰ ਬਹੁਤ ਟੈਨਸ਼ਨ ਹੋਈ ਸੀ। ਪਰ ਅੱਜ ਤੁਸੀਂ ਮੈਨੂੰ ਮੌਕਾ ਬਖਸ਼ਿਆ, ਮੈਨੂੰ ਬਹੁਤ ਖੁਸ਼ੀ ਹੋਈ ਆ। ਮੈਨੂੰ ਹੈ ਨਹੀਂ ਸੀ ਉਮੀਦ ਵੀ ਤੁਸੀਂ ਮੈਨੂੰ ਇਹ ਮੌਕਾ ਦਿਓਗੇ। ਬੀਬਾ ਜੇ ਮੈਂ ਦੱਸ ਕੇ ਆਵਾਂ ਤਾਂ ਗੱਲ ਤਾਂ ਖਤਮ ਹੋ ਜਾਣੀ ਹੈ। ਉੱਥੇ ਇੰਨੇ ਲੋਕ ਇਕੱਠੇ ਹੋ ਜਾਣਗੇ ਤਾਂ ਫਿਰ ਤਾਂ ਕਿਸੇ ਨੂੰ ਵੀ ਨਹੀਂ ਦਰਸ਼ਨ ਹੋਣੇ। ਨਹੀਂ ਆਪਾਂ ਬੇਟਾ ਦਰਸ਼ਨ ਅੰਦਰੋਂ ਕਰਨੇ ਆ। ਤੁਸੀਂ ਬਾਹਰ ਝੂਠੀਆਂ ਤਸੱਲੀਆਂ 'ਚ ਫਸ ਗਏ, ਠੀਕ ਹੈ ਨਾ। ਬਾਹਰ ਜਿੰਨਾ ਮਰਜ਼ੀ ਕਰ ਲਓ, ਬਾਹਰ ਸਿਰਫ ਪ੍ਰੇਰਨਾ ਦੇਣ ਵਾਸਤੇ ਹੈ। ਜਾਣਾ ਤਾਂ ਫਿਰ ਵੀ, ਲੈਣਾ ਤਾਂ ਅੰਦਰੋਂ ਹੈ। ਬਾਕੀ ਬਾਬਾ ਜੀ ਜਦੋਂ ਵੀ ਮੈਂ ਕਿਸੇ ਦਾ ਕਿੰਨਾ ਮਰਜ਼ੀ ਕਰ ਲਾਂ, ਪਰ ਮੇਰਾ ਅਗਲਾ ਬੁਰਾ ਹੀ ਸੋਚਦਾ। ਆਪਾਂ ਮੇਰਾ ਕੀ ਕੋਈ ਲੈਣਾ? ਕਰਦਾ ਨਹੀਂਗਾ। ਆਪਾਂ ਕਾਹਨੂੰ ਕੀ ਮੈਂ ਦਿਲੋਂ ਸੋਚਣਾ? ਕਰਦੀ ਹਾਂ ਹਰੇਕ ਦਾ। ਤੁਸੀਂ ਬੇਟਾ ਜੇ ਤੁਸੀਂ ਕਰੋਗੇ ਨਾ, ਹਾਂਜੀ ਇਹਦਾ ਮਤਲਬ ਹੈ ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ। ਹਾਂਜੀ ਤੁਸੀਂ ਆਪਣਾ ਫਰਜ਼ ਨਿਭਾਓਗੇ, ਤੁਹਾਡੇ ਕਰਮ ਘੱਟ ਹੋਣਗੇ। ਦੂਜਾ ਉਹਨੂੰ ਸਲਾਵੇ ਮੰਨੇ, ਆਪਾਂ ਕੀ ਲੈਣਾ ਹੈਗਾ? ਆਪਾਂ ਕੋਈ ਇਲੈਕਸ਼ਨ ਵਾਸਤੇ ਥੋੜੀ ਖੜਾ ਹੋਣਾ ਹੈਗਾ। ਆਪਾਂ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ, ਹਾਂਜੀ ਔਰ ਜੋ ਆਪਣੀ ਜ਼ਿੰਮੇਵਾਰੀ ਹੈ ਪੂਰੇ ਇਮਾਨਦਾਰੀ ਦੇ ਨਾਲ, ਖੁਸ਼ੀ ਨਾਲ ਪੂਰੀ ਕਰੋ। ਆਪਾਂ ਉਹਦੇ ਘਰ 'ਚ ਝੂਠੇ ਨਹੀਂ ਬਹਿਣਾ। ਇੱਥੇ ਆਪਾਂ ਕੀ ਲੈਣਾ ਕਿਸੇ ਤੋਂ ਬੇਟਾ? ਬਾਕੀ ਮੈਂ ਤੁਹਾਡੇ ਬਸ ਤੁਸੀਂ ਮੇਰਾ ਹੋਰ ਕੋਈ ਨਹੀਂ ਕਰਦਾ। ਮੇਰਾ ਸਭ ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ, ਉਹਨਾਂ ਨੂੰ ਵੀ ਆਪਣੇ ਵੱਲ ਖਿੱਚ ਕੇ ਰੱਖਿਓ, ਆਪਣੇ ਨਾਲ ਜੋੜ ਕੇ ਰੱਖਿਓ। ਬੱਚਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਿਓ, ਪਰਿਵਾਰ ਤੇ ਸਾਰੇ ਤੇ। ਰਾਧਾ ਬਾਬਾ ਜੀ ਮੇਰਾ ਸਵਾਲ ਇਹ ਹੈ ਕਿ ਜਿਹੜਾ ਇਨਸਾਨ ਕਿਸੇ ਦਾ ਮਾੜਾ ਕਰਦਾ ਆ ਉਹ ਹਮੇਸ਼ਾ ਖੁਸ਼ ਕਿਉਂ ਰਹਿੰਦਾ, ਤੇ ਜਿਹੜਾ ਹਮੇਸ਼ਾ ਕਿਸੇ ਦਾ ਚੰਗਾ ਕਰਦਾ ਉਹਨੂੰ ਦੁੱਖ ਕਿਉਂ ਆਉਂਦੇ ਨੇ? ਨਹੀਂ ਬੇਟਾ, ਤੁਹਾਨੂੰ ਕੀ ਪਤਾ ਕਿ ਕੌਣ ਸੁਖੀ ਹੈ ਤਾਂ ਕੌਣ ਦੁਖੀ ਹੈ? ਆਪਾਂ ਨੂੰ ਤਾਂ ਨਹੀਂ ਪਤਾ ਬੇਟਾ। ਆਪਾਂ ਨੂੰ ਤਾਂ ਉਸ ਵਕਤ ਥੋੜਾ ਜਿਹਾ ਆਪਾਂ ਉਹਦੇ ਚਿਹਰੇ ਨੂੰ ਦੇਖ ਕੇ ਸੋਚਦੇ ਹਾਂ ਕਿ ਸੁੱਖ ਹੈ, ਪਤਾ ਨਹੀਂ ਰਾਤ ਨੂੰ ਇਹਨੂੰ ਘਰੇ ਜਾ ਕੇ ਨੀਂਦ ਆਊਗੀ ਕਿ ਨਹੀਂ ਆਊਗੀ ਬੇਟਾ। ਸੋ ਬੇਟਾ ਆਪਾਂ ਸਹੀ ਕਰ, ਪਰਖਾਂ 'ਚ ਨਾ ਪਾਓ ਕਿ ਉਹਨੇ ਕੀ ਕਰਨਾ, ਕਿਉਂਕਿ ਆਪਾਂ ਤਾਂ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਬੇਟਾ। ਮੈਂ ਕੋਈ ਇਹੋ ਜਿਹਾ ਕੰਮ ਨਾ ਕਰਾਂ ਜਿਹਦੇ ਨਾਲ ਕੋਈ ਦੁਖੀ ਹੋਵੇ ਜਾਂ ਕਿਸੇ ਦਾ ਮਾੜਾ ਹੋਵੇ। ਹੁਣ ਉਹ ਜੋ ਕਰੂਗਾ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਹਿਸਾਬ ਕਿਤਾਬ ਤਾਂ ਦੇਣਾ ਪਊਗਾ ਬੇਟਾ। ਕਰਮਾਂ ਦਾ ਕਾਨੂੰਨ ਤਾਂ ਅਟੱਲ ਹੈ। ਸੋ ਇਹ ਸੋਚਣਾ ਕਿ ਜੀ ਜੇ ਕਿਸੇ ਨੇ ਕਿਸੇ ਨੂੰ ਦੁਖੀ ਕੀਤਾ ਤਾਂ ਉਹਨੂੰ ਹਿਸਾਬ ਕਿਤਾਬ ਨਹੀਂ ਦੇਣਾ ਪਊਗਾ, ਜ਼ਰੂਰ ਦੇਣਾ ਪਊਗਾ। ਰਾਸ਼ਨ ਬਾਬਾ ਜੀ ਨਾਮਦਾਨ ਦੀ ਬਖਸ਼ਿਸ਼ ਕਰਨਾ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਬਖਸ਼। ਰਾਤ